वाहिगुरु जी का खालसा, वाहिगुरु जी की फतेह। मैं परमजीत कौर, ग्लोबल मिडास फाउंडेशन साडा खिड़दा पंजाब दी स्पैशल सीरीज खालसा एजुकेशन ते सिख दिल्ली सिख गुरुद्वारा मैनेजमेंट कमेटी के अंदर जेडे स्कूल कॉलेज इंस्टीट्यूट आते हैं आप जी का स्वागत करते हैं। असी तो असी अज आए हैं गुरु हरकिशन पब्लिक स्कूल हरगोबिंद इंकलेव की ब्रांच विच। तो आओ मिलते हैं प्रिंसीपल मैम नू और जानते हैं उन्हां को स्कूल बारे। सत श्री अकाल मैम। सत श्री अकाल जी। मैम आप जी का नाम? मेरा नाम हरप्रीत कौर। मैम आप जी का बैकग्राउंड की है? अगर असी बैकग्राउंड तो शुरू करिए तो मैं ज्यों पढ़न लगी गुरु हरकृष्ण पब्लिक स्कूल नाल ही जुड़ी हुई हाँ। टू मैनशन मैं गुरु हरकृष्ण पब्लिक स्कूल इंडिया गेट की स्टूडेंट हैगी हाँ। मेरी पढ़ाई गुरु हरकृष्ण पब्लिक स्कूल इंडिया गेट तो हुई है। उस तो बाद मेरी अंडर ग्रैजुएट ते पोस्ट ग्रैजुएट पढ़ाई सारी श्री गुरु तेग बहादुर खालसा कॉलेज तो हुई है। तो उदे बाद जब मैं काम करना शुरू किया हैगा वे तो मैं गुरु हरकृष्ण पब्लिक स्कूल तो काम करना शुरू किया हैगा नानक ब्याह ब्रांच तो। ते मैं आज तक चार अलग अलग ब्रांचेस विच काम कर चुकी हाँ। तो अगर मैं नटशेल च एक गल कह तो मेरी जो मैं आज हाँ वो गुरु हरकृष्ण पब्लिक स्कूल करके ही हाँ। तो गुरु साहब ने सेवा भी गुरु हरकृष्ण पब्लिक स्कूल ची लगाई हुई है। मैम अपना स्कूल कदों बनया है? गुरु हरकृष्ण पब्लिक स्कूल हरगोबिंद इनक्लेव गुरु हरकृष्ण पब्लिक स्कूल्स के ग्रुप विच सब तो यंगेस्ट इंस्टीट्यूशन है। इहदी स्थापना सन 2001 विच दिल्ली सिख गुरुद्वारा मैनेजमेंट कमेटी दी सरपरस्ती हेठ हुई हैगी है। तो इस स्कूल नू बनिया 22 साल हो गए ने। मैम स्कूल दी नींह की सोच के रखी गई सी और स्थापक कौन ने? स्कूल दे संस्थापक ते दिल्ली से गुरुद्वारा मैनेजमेंट दे ही लीडर्स हैगे ने। ते उन्हां दी विजन रही कि जिवें गुरु हरकृष्ण पब्लिक स्कूल इंडिया गेट वसंत विहार जड़ियां बाकी ब्रांचेस बनियां सन वो अपने अपने एरियाज़ विच क्वालिटी एजुकेशन सोसाइटी नू मुख रखदिया होया अफोर्डेबल रेट्स ते होलिस्टिक एजुकेशन प्रोवाइड कर रहे सन। ते इस एरिया विच हरगोबिंद इनक्लेव एरिया विच साड़ी कोई ब्रांच नहीं सी। ते विजन ओयो ही सी क्वालिटी एजुकेशन जड़ी बच्चियां नू अपने विरसे नाल जोड़े अपनियां वैल्यूज़ नाल जोड़े गुरु साहब दे दिखाए हुए रस्ते ते चलन नू प्रेरित करे और अल्टीमेटली जो अज भी विजन है बच्चे ग्लोबल सिटीजनस बनन जिन्हां दियां वैल्यूज़ और फाउंडेशंस बहुत बहुत इंपॉर्टेंट होन। मैम अपने स्कूल दे विच टीचर नॉन टीचर स्टाफ उन्हां दी रिक्वायरमेंट उन्हां दा क्राइटेरिया की हैगा? जो भी अगर आप अपॉइंटमेंट का क्राइटेरिया जानना चाहते हैगे हो तो जो भी सेंट्रल गवर्नमेंट गाइडलाइंस ने साडा जिन्ना भी स्टाफ अपॉइंटेड हैगा एग्जैक्टली एज पर गाइडलाइंस लेड बाय द गवर्नमेंट ऑफ इंडिया एंड दैन आफ्टर दैट द डायरेक्टोरेट ऑफ एजुकेशन असी सारे नॉर्म्स नू फॉलो करने हैगे हाँ। तो जो भी अपॉइंटमेंट्स ने जो भी रिक्रूटमेंट्स ने वह सारिया इन गाइडलाइंस ऑफ द डिपार्टमेंट ऑफ एजुकेशन। मैम टीचर और नॉन टीचर अपना स्टाफ किन्ना स्कूल च? साढ़े कोलों 126 स्टाफ मैंबर्स हैगे ने टीचिंग ते नॉन टीचिंग मिला के। मैम स्कूल दे विच की फैसिलिटियां दित्तियां जांदियां हैगियां ने बच्चों नूं? जो जो फैसिलिटी बच्चों की होलिस्टिक डिवेलपमेंट लई असेंशियल है चाहे वो स्पोर्ट्स नू लैके हैगे तुसी साडा ग्राउंड देखोगे तो वी हैव अ रियली बिग ग्राउंड ते रोबस्ट फिजिकल एजुकेशन एक्टिविटीज़। बहुत वड्डा एम हैगा है कि बच्चों की हेल्थ इंपॉर्टेंट है। अगर इस साइड ते बच्चों दियां एस्थेटिक एबिलिटी स्किल डिवेलप करन दी गल हैगी है ते म्यूजिक है डांस है बच्चों डिविनिटी नाल गुरबाणी नाल जोड़ना हैगा है सिखी विचारधारा जो साड़ी किसी भी धर्म दे संस्थापक रहे ने उन्होंने जो एक गाइडलाइंस दिखाइया जीवन दियाँ उस नाल जोड़ना टू अटैच दैम टू वैल्यूज़ तो उदे वास्ते सब चीज़ा। और अगर असी मॉडर्निटी की गल करिए ते कंप्यूटर एजुकेशन है स्मार्ट क्लासेस ने वेदिक मैथ्स हैगा है अबैकस हैगिया ने शूटिंग बच्चों नू कराई जाती हैगी है साढ़े नेड़े ही शूटिंग रेंज हैगी है ते बच्चों नू शूटिंग भी दिखाया जाता कराया जाता हैगा। ते अगर एक संखेप विच गल करा
ਅਤੇ ਜੋ ਜੋ ਚੀਜ਼ਾਂ ਬੱਚਿਆਂ ਦੀ ਡਿਵੈਲਪਮੈਂਟ ਲਈ ਚਾਹੀਦੀਆਂ ਨੇ ਦੇ ਆਰ ਆਲ ਪ੍ਰੋਵਾਈਡਿਡ ਟੂ ਦੀ ਚਿਲਡਰਨ ਇਨ ਕੀਪਿੰਗ ਵਿਦ ਦ ਟਾਈਮਸ ਜੋ ਅੱਜ ਦਾ ਸਮਾਂ ਹੈਗਾ ਹੈ ਉਹਨੂੰ ਮੁੱਖ ਰੱਖਦਿਆਂ ਹੋਇਆ ਜੋ ਸਾਡੇ ਬੱਚਿਆਂ ਦੀ ਜਿਵੇਂ ਸਾਡੇ ਸਕੂਲ ਵਿੱਚ ਇੱਕ ਆਰਟੀਫਿਸ਼ਲ ਇੰਟੈਲੀਜੈਂਸ ਨੂੰ ਲੈ ਕੇ ਕਰੀਕੁਲਮ ਦਾ ਇੱਕ ਇੰਟੈਗਰਲ ਪਾਰਟ ਬਣਾਤਾ ਗਿਆ ਹੈਗਾ ਹੈ ਸਾਡੇ ਬੱਚੇ ਵੈਬਸਾਈਟ ਡਿਵੈਲਪਮੈਂਟ ਬੜੀ ਇਫੈਕਟਿਵਲੀ ਕਰਦੇ ਨੇ ਜੋ ਸਕਿੱਲਸ ਹੈਗੀਆਂ ਨੇ ਜੋ ਬੱਚਿਆਂ ਨੂੰ ਅੱਜ ਦੇ ਸਮਾਂ 'ਚ ਚਾਹੀਦੀਆਂ ਨੇ ਉਹ ਸਾਡੇ ਬੱਚਿਆਂ ਦਾ ਇੰਟੈਗਰਲ ਪਾਰਟ ਨੇ ਕਰੀਕੁਲਮ ਦਾ। ਮੈਮ ਸਕੂਲ ਦੇ ਵਿੱਚ ਸਿੱਖ ਮੈਨੋਰਟੀ ਔਰ ਸਕੋਲਰਸ਼ਿਪਸ ਦੇ ਕੀ ਬੈਨੀਫਿਟਸ ਨੇ ਬੱਚਿਆਂ ਨੂੰ? ਸਕੂਲ ਨੇ ਆਪਣੀ ਇੱਕ ਬੜੀ ਸਟਰੋਂਗ ਕੋਆਰਡੀਨੇਟਿੰਗ ਟੀਮ ਬਣਾਈ ਹੋਈ ਹੈ। ਇਹਨਾਂ ਸਕੋਲਰਸ਼ਿਪਸ ਦਾ ਮਾਇਨਾ ਕੋਵਿਡ ਤੋਂ ਬਾਅਦ ਹੋਰ ਵੱਧ ਗਿਆ ਹੈਗਾ ਹੈ। ਬਹੁਤ ਸਾਰੇ ਲੋਕ ਫਾਈਨੈਂਸ਼ੀਅਲ ਹਾਰਡਸ਼ਿਪ ਫੇਸ ਕਰ ਰਹੇ ਹੈਗੇ ਨੇ ਅਤੇ ਸਕੂਲ ਦੀ ਜਿਹੜੀ ਮਾਈਨੋਰਿਟੀ ਦੀ ਟੀਮ ਹੈਗੀ ਹੈ ਇਹਨਾਂ ਬੱਚਿਆਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਪੂਰੀ ਅਸਿਸਟੈਂਸ ਦੇ ਕੇ ਅਪਲਾਈ ਕਰਨ ਲਈ ਟੂ ਗੈਟਿੰਗ ਦੀ ਪੇਮੈਂਟ ਦੇ ਕੀਪ ਫੋਲੋਇੰਗ ਇਟ ਅਪ। ਕਿਉਂ? ਕਿਉਂਕਿ ਜਿਹੜੇ ਬੱਚਿਆਂ ਨੂੰ ਰੀਇੰਬਰਸਮੈਂਟ ਆਫ ਟਿਊਸ਼ਨ ਫੀ ਹੈਗੀ ਹੈ ਐਟਲੀਸਟ ਅਗਰ ਇੱਕ ਸਾਲ ਦਾ ਪੈਸਾ ਉਹਨਾਂ ਨੂੰ ਰਿਕਵਰ ਹੁੰਦਾ ਹੈ ਰੀਇੰਬਰਸ ਹੁੰਦਾ ਹੈ ਸਰਕਾਰ ਦੇ ਵੱਲੋਂ ਤਾਂ ਉਹਨਾਂ ਦੀ ਅੱਗੇ ਦੀ ਪੜ੍ਹਾਈ ਸੌਖੀ ਹੋ ਜਾਂਦੀ ਹੈ ਅਤੇ ਘੱਟੋ ਘੱਟ ਇਹ ਚੀਜ਼ ਇਹ ਇਨਸ਼ੋਰ ਕਰ ਲੈਂਦੀ ਹੈਗੀ ਹੈ ਕਿ ਪੈਸੇ ਦੀ ਕਮੀ ਕਾਰਨ ਕਿਸੇ ਦੀ ਪੜ੍ਹਾਈ ਨਾ ਰੁਕੇ। ਮੈਮ ਟੂ ਈਅਰ ਆਫਟਰ ਔਰ ਟੂ ਈਅਰ ਬਿਫੋਰ ਕੋਵਿਡ ਰਿਜ਼ਲਟ ਔਰ ਬੱਚਿਆਂ ਦੀ ਪਰਸੈਂਟੇਜ ਔਰ ਬੱਚਿਆਂ ਦਾ ਸਟਰਗਲ ਕੀ ਰਿਹਾ? ਮੈਮ ਦੋ ਸਾਲ ਪਹਿਲੇ ਜੀਵਨ ਸੰਭਾਲਣਾ ਇੱਕ ਸਟਰਗਲ ਸੀ ਔਰ ਉਸ ਸਟਰਗਲ ਹਰ ਕਿਸੇ ਲਈ ਇੱਕ ਮਾਨਸਿਕ ਪਰੇਸ਼ਾਨੀ ਬਣਿਆ ਹੋਇਆ ਸੀ ਅਤੇ ਅਗਰ ਮੈਂ ਐਜੂਕੇਸ਼ਨ ਦਾ ਰੋਲ ਕਵਾਂ ਉਸ ਟਾਈਮ ਟੀਚਰਸ ਔਰ ਪੂਰੀ ਐਜੂਕੇਸ਼ਨ ਫਰਟਰਨਿਟੀ ਨੇ ਇਕੱਠੇ ਰਲ ਕੇ ਇਹ ਕੀਤਾ ਕਿ ਘੱਟੋ ਘੱਟ ਸਾਡੇ ਬੱਚੇ ਉਸ ਸਮੇਂ ਦੀ ਮਾਨਸਿਕ ਪਰੇਸ਼ਾਨੀ ਨਾਲ ਪਰੇਸ਼ਾਨ ਨਾ ਹੋ ਜਾਣ ਅਤੇ ਉਹ ਕਹਿੰਦੇ ਨਾ ਜ਼ਿੰਦਗੀ ਨੂੰ ਕੰਟੀਨਿਊ ਰੱਖਿਆ ਅਸੀਂ ਕਹਿੰਦੇ ਹਾਂ ਲਿਵਿੰਗ ਕੰਟੀਨਿਊਮ। ਕੋਵਿਡ ਵਿੱਚ ਐਜੂਕੇਸ਼ਨ ਨੇ ਲਾਈਫ ਨੂੰ ਕੰਟੀਨਿਊਮ ਦਿੱਤਾ ਬੱਚਿਆਂ ਵਾਸਤੇ। ਜਿਹੜਾ ਆਪ ਜੀ ਦਾ ਕੁਐਸਚਨ ਸੀ ਬੱਚਿਆਂ ਦੀ ਪਰਸੈਂਟੇਜ, ਮੈਂ ਸੋਚਦੀ ਹਾਂ ਬੱਚਿਆਂ ਦੀ ਲਰਨਿੰਗ ਵਿੱਚ ਜੋ ਆਫਲਾਈਨ ਕਲਾਸ ਹੁੰਦੀ ਹੈ ਫੇਸ ਟੂ ਫੇਸ ਕਲਾਸ ਹੁੰਦੀ ਹੈ ਉਹਦਾ ਤਾਂ ਕੋਈ ਮੁਕਾਬਲਾ ਨਹੀਂ ਹੈ, ਪਰ ਕੋਵਿਡ ਦੇ ਵਿੱਚ ਔਰ ਕੋਵਿਡ ਤੋਂ ਬਾਅਦ ਬੱਚਿਆਂ ਦੀ ਲਰਨਿੰਗ ਜਰਨੀ ਕੰਟੀਨਿਊਡ ਰਹੀ, ਉਹ ਅਫੈਕਟ ਨਹੀਂ ਹੋਈ। ਠੀਕ ਹੈ ਨਾ ਜੀ? ਔਰ ਜਿਹੜੀ ਇੱਕ ਪਰੇਸ਼ਾਨੀ ਮੇਰਾ ਖਿਆਲ ਮੇਰੇ ਨਾਲ ਸਾਰੇ ਐਜੂਕੇਸ਼ਨਿਸਟ ਅਗਰੀ ਕਰਨਗੇ, ਇੰਨੇ ਸਮਾਂ ਬੈਠ ਪਾਉਣਾ, ਲਗਾਤਾਰ ਪੜ੍ਹਾਈ 'ਤੇ ਫੋਕਸ ਕਰ ਪਾਉਣਾ, ਇਹ ਸਾਡੀਆਂ ਮੁਸ਼ਕਿਲਾਂ ਸਨ। ਦੂਜਿਆਂ ਨਾਲ ਐਡਜਸਟ ਕਰ ਪਾਉਣਾ, ਪੀਅਰ ਐਡਜਸਟਮੈਂਟ ਜਿਵੇਂ ਹੋਰ ਬੱਚਿਆਂ ਨਾਲ ਐਡਜਸਟਮੈਂਟ ਨੇ, ਮੇਰਾ ਖਿਆਲ ਪਰਸੈਂਟੇਜ 'ਚ ਤਾਂ ਇੰਨੀ ਪ੍ਰੋਬਲਮ ਨਹੀਂ ਆਈ ਹੋਏਗੀ। ਜਿਹੜੇ ਚੈਲੇਂਜਸ ਪੇਰੈਂਟਸ ਨੇ ਔਰ ਟੀਚਰਸ ਨੇ ਰਲ ਕੇ ਫੇਸ ਕੀਤੇ, 6 ਘੰਟੇ ਲਗਾਤਾਰ ਬੱਚੇ ਦਾ ਸਕੂਲ ਵਿੱਚ ਬੈਠ ਪਾਉਣਾ, 40 ਘਰ 'ਚ ਤਾਂ 2 ਬੱਚੇ ਰਾਜੇ ਸਨ, 40 ਬੱਚਿਆਂ ਨਾਲ ਐਡਜਸਟ ਕਰ ਪਾਉਣਾ, ਇਹ ਚੈਲੇਂਜਸ ਸਨ। ਪਰ ਮੇਰਾ ਖਿਆਲ ਜੇ ਗੁਰੂ ਸਾਹਿਬ ਦਾ ਜਿਹੜਾ ਚੈਲੇਂਜ ਆਇਆ ਸੀ ਕੋਵਿਡ, ਉਹ ਸਭ ਸੰਭਾਲ ਗਏ ਅਤੇ ਇਹ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈਗੀ ਹੈ। ਅਤੇ ਕੋਵਿਡ ਨੇ ਇੱਕ ਬੜਾ ਵੱਡਾ ਪਾਠ ਸਿਖਾਇਆ, ਇੱਕ ਸ਼ਿਕਸ਼ਾ ਦਿੱਤੀ ਸਨ ਸਭ ਨੂੰ ਕਿ ਕੋਈ ਵੀ ਚੈਲੇਂਜ ਆਏ ਉਹਨੂੰ ਖਿੜੇ ਮੱਥੇ ਸੰਭਾਲ ਲਓ, ਲਾਈਫ ਵਿਲ ਗੋ ਔਨ, ਜ਼ਿੰਦਗੀ ਚੱਲਦੀ ਰਹੇਗੀ। ਮੈਮ ਆਪ ਜੀ ਇਸ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਂ ਸੰਗਤ ਨੂੰ ਇੱਕ ਉਹ ਹੀ ਮੈਸੇਜ ਦੇਣਾ ਚਾਹਾਂਗੀ ਕਿ ਆਪਣੇ ਸਕੂਲਾਂ ਵਿੱਚ ਸਭ ਟੀਚਰਸ ਔਰ ਬੱਚੇ ਰਲ ਕੇ ਸਿੱਖਣ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਕਿਉਂਕਿ ਉਹ ਸਮਾਂ ਨਿਕਲ ਗਿਆ ਜਦ ਕਹਿੰਦੇ ਸਨ ਟੀਚਰ ਪੜ੍ਹਾਉਂਦੀ ਹੈ ਅਤੇ ਬੱਚਾ ਸਿੱਖਦਾ ਹੈ, ਹੁਣ ਟੀਚਰ ਬੱਚੇ ਨੂੰ ਸਿੱਖਣਾ ਸਿਖਾਉਂਦੀ ਹੈ। ਅਤੇ ਐਟ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਟੀਚਰਸ ਆਪਣੀ ਮਿਹਨਤ 'ਤੇ ਅਸੀਂ ਸਾਰੇ ਕਮਿਟਡ ਹੈਗੇ ਹਾਂ ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ, ਆਪਣੇ ਬੱਚਿਆਂ ਨੂੰ ਅੱਗੇ ਦਾ ਰਾਹ ਦਿਖਾਉਣ ਵਾਸਤੇ, ਔਰ ਤਾਂ ਕਿ ਜਿਹੜੇ ਸਾਡੇ ਬੱਚੇ ਅੱਗੇ ਚੱਲ ਕੇ ਕੌਨਫੀਡੈਂਟ ਵੈਲਿਊਡ ਪ੍ਰੋਡਕਟਿਵ ਸਿਟੀਜ਼ਨਸ ਆਫ ਸੁਸਾਇਟੀ ਬਣ ਸਕਣ। ਅਸੀਂ ਇਸ ਸਮਾਜ ਨੂੰ ਉਹ ਬੱਚੇ ਦੇਣਾ ਚਾਹੁੰਦੇ ਹੈਗੇ ਹਾਂ ਜਿਨ੍ਹਾਂ ਦੀ ਆਪਣੀਆਂ ਵੈਲਿਊ ਸਿਸਟਮ ਬੜਾ ਸਟਰੋਂਗ ਹੋਵੇ, ਸਕਿੱਲਸ ਹੋਣ, ਕਾਬਲੀਅਤ ਹੋਣ ਕਾਮਯਾਬ ਹੋਣ ਦੀ। ਮੈਮ ਆਪਣੇ ਸਕੂਲ ਦੇ ਵਿੱਚ ਕਿੰਨੇ ਸਟੂਡੈਂਟ ਨੇ? ਸਾਡੇ ਸਕੂਲ ਵਿੱਚ ਜੀ 2300 ਬੱਚਾ ਹੈਗਾ। ਮੈਮ ਅਸੀਂ ਅੱਜ ਆਏ ਹੈਗੇ ਹਾਂ ਗਲੋਬਲ ਮਿਡਾਸ ਫਾਊਂਡੇਸ਼ਨ ਖੇਡਦਾ ਪੰਜਾਬ ਵੱਲੋਂ, ਅਤੇ ਤੁਸੀਂ ਸਾਡੇ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ ਔਰ ਤੁਹਾਨੂੰ ਕਿਵੇਂ ਦਾ ਲੱਗਿਆ?
ਗਲੋਬਲ ਮਿਡਾਸ ਫਾਊਂਡੇਸ਼ਨ ਦਾ ਇਹ ਉਪਰਾਲਾ ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਇਹ ਮੌਕਾ ਹੈਗਾ ਵੇ ਕਿ ਜੋ ਅਸੀਂ ਬੱਚਿਆਂ ਦੇ ਨਾਲ ਇੱਕ ਟੀਚਿੰਗ ਲਰਨਿੰਗ ਪ੍ਰੋਜੈਕਟ ਚਲਾ ਰਹੇ ਹਾਂ ਸਕੂਲ ਵਿੱਚ, ਉਹ ਸੰਗਤ ਤੱਕ ਪਹੁੰਚੇਗਾ ਔਰ ਫਿਰ ਸੰਗਤ ਇਜ਼ ਦਾ ਬੈਸਟ ਜੱਜ। ਥੈਂਕ ਯੂ। थैंक यू मैम, बहुत वधिया लग्या अज प्रिंसिपल मैम नू मिल के, बहुत ही वधिया तरीके ना उस स्कूल नू मैनेज कर रहे ने और अच्छे तरीके ना हर एक बच्चे पेरेंट्स नू अटेंड कर देने, हर एक चीज़ दी सुविधा दे रहे ने, ते ओदे वास्ते मैम जी दा बहुत बहुत धन्यवाद। सत श्री अकाल मैम। Yeah.
ਤੇ ਆਓ ਮਿਲਦੇ ਹੈਗੇ ਆ ਚੇਅਰਮੈਨ ਸਰ ਨਾਲ ਤੇ ਉਹਨਾਂ ਤੋਂ ਉਹਨਾਂ ਦੇ ਬਾਰੇ ਜਾਣਦੇ ਹੈਗੇ ਆ ਉਹ ਸਕੂਲ ਨੂੰ ਕਿਸ ਤਰੀਕੇ ਨਾਲ ਮੈਨੇਜ ਕਰ ਰਹੇ ਹੈਗੇ ਆ ਜਾਣਦੇ ਅਸੀਂ। ਸਤਿ ਸ਼੍ਰੀ ਅਕਾਲ ਸਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਆਪ ਜੀ ਦਾ ਨਾਮ? ਦਾਸ ਦਾ ਨਾਮ ਬਲਬੀਰ ਸਿੰਘ ਵਿਵੇਕ ਵਿਹਾਰ, ਕਿਉਂਕਿ ਵਿਵੇਕ ਵਿਹਾਰ ਦਾ ਮੈਂ ਰਹਿਣ ਵਾਲਾ ਹਾਂ ਇਸ ਕਰਕੇ ਉਹਦੇ ਨਾਲ ਵਿਵੇਕ ਵਿਹਾਰ ਲਗਾਉਣਾ। ਜਦੋਂ ਤੋਂ ਮੈਂ ਗੁਰਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਲੜਿਆ ਅਤੇ ਆਪਣੇ ਨਾਲ ਵਿਵੇਕ ਵਿਹਾਰ ਲਗਾਉਣਾ ਸ਼ੁਰੂ ਕੀਤਾ। ਸਰ ਆਪ ਜੀ ਦਾ ਬੈਕਗਰਾਊਂਡ ਕੀ ਹੈਗਾ? ਬੇਸਿਕਲੀ ਅਗਰ ਮੈਨੂੰ ਦੇਖੋ ਤਾਂ ਮੈਂ ਟਰਾਂਸਪੋਰਟਰ ਰਿਹਾ ਔਰ ਮੇਰਾ ਟਰਾਂਸਪੋਰਟ ਦਾ ਅੱਛਾ ਕਾਰੋਬਾਰ ਸੀ ਔਰ ਉਸ ਤੋਂ ਬਾਅਦ ਮੈਂ ਜਦੋਂ ਇਸ ਸਕੂਲ ਦੀ ਲਾਈਨ ਦੇ ਵਿੱਚ ਆਇਆ ਅਤੇ ਦਸ਼ਮੇਸ਼ ਪਬਲਿਕ ਸਕੂਲ ਦੀ ਸੇਵਾ ਦਾਸ ਨੂੰ ਮਿਲੀ 1995 ਦੇ ਵਿੱਚ, ਨਾਲ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਮੈਂਬਰ ਬਣਿਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਜਿੱਤਿਆ ਵੀ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਮੈਂਬਰਸ਼ਿਪ ਦਾਸ ਨੂੰ ਮਿਲੀ ਹੋਈ ਹੈ ਵਿਵੇਕ ਵਿਹਾਰ ਏਰੀਆ ਦੇ ਵਿੱਚੋਂ। ਔਰ ਜਿਹੜੇ ਸਕੂਲਿੰਗ ਦੇ ਵਿੱਚ ਅਸੀਂ 84 ਦੇ ਵਿੱਚ ਸਾਡਾ ਇੱਕ ਇੱਥੇ ਸਕੂਲ ਚੱਲਦਾ ਸੀ ਵਿਵੇਕ ਵਿਹਾਰ ਦੇ ਵਿੱਚ, 84 ਰਾਈਡਸ ਦੇ ਵਿੱਚ ਉਹ ਸਕੂਲ ਖਤਮ ਹੋ ਗਿਆ ਅਤੇ ਉਹਨੂੰ ਫਿਰ ਅਸੀਂ ਟੇਕ ਓਵਰ ਕਰਕੇ ਜਦੋਂ 186 ਬੱਚਿਆਂ ਤੋਂ ਅੱਜ ਸਾਡੇ ਕੋਲ 3 ਸਕੂਲ ਹਨ ਉਹ ਵੀ, ਔਰ ਨਾਸ ਨੂੰ ਨਾਲ ਸੇਵਾ ਜਿਹੜੀ ਮਿਲੀ ਹੋਈ ਹੈ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਪਹਿਲੇ ਵੀ ਇਹਦੇ 'ਚ ਮੈਂ ਚੇਅਰਮੈਨ ਰਿਹਾ, ਦਿੱਲੀ ਕਮੇਟੀ ਵੱਲੋਂ ਮੈਂ ਮਾਤਾ ਸੁੰਦਰੀ ਕਾਲਜ ਦਾ ਵੀ ਚੇਅਰਮੈਨ ਰਿਹਾ ਔਰ ਇਸ ਸਮੇਂ ਬੀਐਡ ਕਾਲਜ ਦਾ ਵੀ ਮੈਂ ਚੇਅਰਮੈਨ ਹਾਂ। ਸੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੋ ਵੀ ਜਿੱਧਰ ਵੀ ਜੋ ਸੇਵਾ ਹੋ ਸਕਦੀ ਹੈ ਉਹ ਨਿਭਾ ਰਿਹਾ, ਜੋ ਜੋ ਮਹਾਰਾਜ ਦਿੰਦਾ ਹੈ। ਔਰ ਸਵੇਰੇ ਜਾ ਕੇ ਜਦੋਂ ਸੀਸਗੰਜ ਸਾਹਿਬ ਅਰਦਾਸ ਕਰੀਦਾ ਔਰ ਮਹਾਰਾਜ ਦਾ ਆਸ਼ੀਰਵਾਦ ਲਈਦਾ, ਉਸੇ ਆਸ਼ੀਰਵਾਦ ਦੇ ਸਦਕੇ ਅਸੀਂ ਲੋਕ ਆਪਣਾ ਜੋ ਅੱਗੇ ਕੰਮ ਚਲਾ ਰਹੇ ਹਾਂ। ਸਰ ਆਪਣਾ ਸਕੂਲ ਦੀ ਨੀਂਹ ਕਦੋਂ ਰੱਖੀ ਗਈ? ਹਰਗੋਬਿੰਦ ਨਿਕਲੇ ਜਿਹੜਾ ਸਾਡਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈ 2001 ਦੇ ਵਿੱਚ ਉਹਨੂੰ ਨੀਂਹ ਰੱਖੀ ਗਈ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਕੂਲ ਬੜੀ ਚੜ੍ਹਦੀ ਕਲਾ 'ਚ ਹੈ, ਕੁਆਲੀਫਾਈਡ ਸਟਾਫ ਹੈ, ਅੱਛੀ ਬਿਲਡਿੰਗ ਹੈ, ਸਟਰਕਚਰ ਬਹੁਤ ਅੱਛਾ ਹੈ। ਮੈਂ ਸਮਝਦਾ ਕਿ ਜੋ ਇੱਕ ਸਕੂਲ ਦੇ ਵਿੱਚ ਹੋਣਾ ਚਾਹੀਦਾ ਜਿਸ ਤਰੀਕੇ ਨਾਲ ਉਸ ਤਰੀਕੇ ਨਾਲ ਹੈ। ਔਰ ਜਿਤਨੇ ਵੀ ਪ੍ਰਿੰਸੀਪਲ ਇੱਥੇ ਆਏ ਹਨ ਮੇਰੇ ਨਾਲ, ਪਹਿਲੇ ਵੀ ਜਿਨ੍ਹਾਂ ਨੇ ਕੰਮ ਕੀਤਾ, ਮਿਸਿਸ ਤਲਵਾਰ ਰਹੇ ਨੇ, ਹੁਣ ਮੈਡਮ ਹੈਗੇ ਨੇ ਸਾਡੇ ਨਾਲ ਮਿਸਿਸ ਹਰਪ੍ਰੀਤ, ਬੜੇ ਸੂਝਵਾਨ ਔਰ ਬੜੀ ਮਤਲਬ ਦੂਰਦਰਸ਼ੀ ਹੈਗੇ ਨੇ, ਜਿਹੜੀ ਵੀ ਗੱਲ ਕਰਨੀ ਐਸੀ ਗੱਲ ਕਰਨੀ ਜਿਹੜੀ ਆਉਣ ਵਾਲੇ ਸਮੇਂ 'ਚ ਫਾਇਦਾ ਹੁੰਦਾ, ਤੋ ਇਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਇਹ ਸਕੂਲ ਚੱਲ ਰਹੇ ਨੇ। ਮੈਂ ਸਮਝਦਾ ਕਿ ਜੋ ਚੇਅਰਮੈਨ ਦਾ ਤਾਂ ਇੱਕ ਨਾਂ ਹੀ ਹੁੰਦਾ ਕਿ ਚੇਅਰਮੈਨ ਉੱਥੇ ਜਾ ਰਿਹਾ ਔਰ ਸਕੂਲ ਚਲਾ ਰਿਹਾ, ਸਕੂਲ ਨੂੰ ਚਲਾਉਣ ਵਾਸਤੇ ਜੋ ਪ੍ਰਿੰਸੀਪਲ ਕਰ ਸਕਦੇ ਨੇ ਔਰ ਉੱਥੇ ਸਟਾਫ ਕਰ ਸਕਦਾ ਹੈ, ਮੇਨ ਸਕੂਲ ਚਲਾਉਣ ਵਾਲੇ ਉਹੀ ਹੁੰਦੇ ਨੇ। ਔਰ ਮੈਨੂੰ ਮੇਰੀ ਖੁਸ਼ਨਸੀਬੀ ਹੈ ਕਿ ਮੈਂ ਅੱਜ ਤੱਕ ਜਿੰਨੇ ਵੀ ਪ੍ਰਿੰਸੀਪਲਸ ਦੇ ਨਾਲ ਕੰਮ ਕੀਤਾ ਉਹਨਾਂ ਸਾਰਿਆਂ ਨੇ ਬਹੁਤ ਅੱਛਾ ਸਹਿਯੋਗ ਦਿੱਤਾ ਔਰ ਸਕੂਲ ਨੂੰ ਅੱਗੇ ਲਿਜਾਣ 'ਚ ਬੜਾ ਹੀ ਬਹੁਤ ਹੀ ਜ਼ਿਆਦਾ ਉਹਨਾਂ ਨੇ ਸਹਿਯੋਗ ਕੀਤਾ ਮੇਰੇ ਨਾਲ। ਸਰ ਸਕੂਲ ਦੇ ਸਥਾਪਕ ਕੌਣ ਨੇ? ਦੇਖੋ ਇਹ ਸਕੂਲ ਜਿਹੜੇ ਨੇ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਚੱਲਦੇ ਹਨ ਔਰ ਉਹ ਹੀ ਚੱਲ ਰਹੇ ਨੇ। ਸੰਸਥਾਪਕ ਦੀ ਗੱਲ ਹੈ ਕਿ ਜਿਸ ਆਦਮੀ ਨੇ ਨੀਂਹ ਰੱਖੀ, ਮੰਨ ਲਓ ਅੱਜ ਮੈਂ ਪ੍ਰੈਜੀਡੈਂਟ ਹਾਂ ਜਾਂ ਅੱਜ ਦੂਸਰਾ ਪ੍ਰੈਜੀਡੈਂਟ ਹੈ ਜਾਂ ਤੀਸਰਾ ਪ੍ਰੈਜੀਡੈਂਟ ਹੈ, ਜਿਹੜਾ ਵੀ ਉਸ ਟਾਈਮ ਮੌਕੇ ਦਾ ਹੋਏਗਾ ਉਹਨੇ ਆ ਕੇ ਨੀਂਹ ਪੱਥਰ ਰੱਖਣਾ। ਉਸ ਟਾਈਮ ਸ਼ਾਇਦ ਅਵਤਾਰ ਸਿੰਘ ਖੇਤੀ ਜੀ ਸਨ ਆਏ ਸਨ ਅਤੇ ਉਹਨਾਂ ਨੇ ਵੀ ਉੱਥੇ ਹੋਰ ਜਿਹੜੇ ਲੋਕ ਜਿਹੜੇ ਉਸ ਟਾਈਮ ਦੇ ਜਿਤਨੇ ਵੀ ਮੈਂਬਰ ਸਨ ਸਾਰੇ ਇਕੱਠੇ ਹੋਏ। ਬੇਸਿਕਲੀ ਇਹ ਸਾਡੇ ਸਕੂਲ ਨੇ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰੋਪਰਟੀ ਹੈ ਔਰ ਉਹਨਾਂ ਦੇ ਅੰਡਰ ਹੀ ਚੱਲਦੇ ਹਨ, ਭਾਵੇਂ ਉੱਥੇ ਕੋਈ ਵੀ ਪ੍ਰੈਜੀਡੈਂਟ ਹੋਵੇ ਉਹਨਾਂ ਦੇ ਅੰਡਰ ਹੀ ਚੱਲਦੇ ਹਨ। ਸਰ ਸਕੂਲ ਦੀ ਨੀਂਹ ਕੀ ਸੋਚ ਕੇ ਰੱਖੀ ਗਈ ਸੀ? ਦੇਖੋ ਸਕੂਲ ਦੀ ਨੀਂਹ ਤਾਂ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਦੇ ਹਿਸਾਬ ਨਾਲ ਹੈ ਕਿ ਗੁਰੂ ਮਹਾਰਾਜ ਨੇ ਕਿਹਾ ਕਿ ਅਗਰ ਵਿੱਦਿਆ ਦੇ ਤੁਸੀਂ ਜਿੰਨਾ ਵਿਚਾਰ ਕਰਦੇ ਹੋ ਔਰ ਲੋਕਾਂ ਨੂੰ ਜਿੰਨਾ ਪੜ੍ਹਾਉਂਦੇ ਹੋ ਔਰ ਘਰ ਘਰ ਸ਼ਿਕਸ਼ਾ ਦਿੰਦੇ ਹੋ ਤਾਂ ਸਭ ਤੋਂ ਵੱਡਾ ਤੁਹਾਡਾ ਪਰਉਪਕਾਰ ਇਹ ਹੀ ਹੈ। ਅਤੇ ਉਹ ਕੋਈ ਵੀ ਸਕੂਲ ਰੱਖਿਆ ਜਾਂਦਾ, ਇਸ ਪਾਸੇ ਸਾਡੇ ਸਕੂਲ ਦੀ ਜ਼ਰੂਰਤ ਵੀ ਸੀ। ਜਿੱਥੋਂ ਤੱਕ ਸਿੱਖ ਆਬਾਦੀ ਦੀ ਕਿਹਾ ਜਾਏ ਤਾਂ ਯਮੁਨਾ ਪਾਰ ਦੇ ਵਿੱਚ ਇਸ ਪਾਸੇ ਸਿੱਖ ਆਬਾਦੀ ਸਭ ਤੋਂ ਜ਼ਿਆਦਾ ਹੈ ਔਰ ਉਸ ਕਰਕੇ ਸਾਨੂੰ ਇੱਕ ਲੋੜ ਸੀ ਸਕੂਲ ਦੀ ਔਰ ਉਹ ਸਕੂਲ ਸਾਨੂੰ ਮਿਲਿਆ ਇੱਥੇ। ਔਰ ਮੈਂ ਕਹਿੰਦਾ ਖੁਸ਼ਨਸੀਬੀ ਹੈ ਯਮੁਨਾ ਪਾਰ ਦੇ ਲੋਕਾਂ ਦੀ ਕਿ ਉਹਨਾਂ ਨੂੰ ਇੱਕ ਅੱਛਾ ਸਕੂਲ ਮਿਲਿਆ। ਔਰ ਕੋਈ ਵੀ ਅੱਛਾ ਸਕੂਲ ਤਾਂ ਹੀ ਅੱਛਾ ਹੁੰਦਾ ਜਦੋਂ ਉਹਦੇ 'ਚ ਸਟਾਫ ਔਰ ਬਿਲਡਿੰਗ ਦੋ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ। ਸਟਾਫ ਕੁਆਲੀਫਾਈਡ ਹੋਵੇ ਔਰ ਬਿਲਡਿੰਗ ਅੱਛੀ ਹੋਵੇ ਔਰ ਮੌਕੇ 'ਤੇ ਸਕੂਲ ਹੈ, ਬੜੀ ਅੱਛੀ ਦੋਨੋਂ ਤਰਫ ਅੱਛੀ ਵੱਡੀ ਰੋਡ ਹੈ ਔਰ ਉਹਦੇ ਕਰਕੇ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ, ਬੱਸਿਸ ਨੂੰ ਆਉਣ ਦੇ ਵਿੱਚ, ਗੱਡੀਆਂ ਦੇ ਵਿੱਚ ਆਉਣ ਦੇ ਵਿੱਚ ਕਿਸੇ ਤਰੀਕੇ ਨਾਲ ਬੱਚੇ ਆਉਂਦੇ ਨੇ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਇਹ ਸੋਚ ਕੇ ਨਹੀਂ ਰੱਖੀ ਗਈ ਕਿ ਅਸੀਂ ਅੱਛੀ ਸਿਕਸ਼ਾ ਦਿਆਂਗੇ ਔਰ ਬੱਚੇ ਸਾਡੇ ਇੱਥੋਂ ਅੱਛਾ ਪੜ੍ਹ ਕੇ ਅੱਗੇ ਵੱਡੇ ਅਫਸਰ ਬਣਨਗੇ। ਸਰ ਸਕੂਲ ਦੇ ਵਿੱਚ ਕੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਬੱਚਿਆਂ ਨੂੰ? ਸਕੂਲ ਦੇ ਵਿੱਚ ਹਰ ਫੈਸਿਲਿਟੀ, ਮੈਂ ਕਹਿੰਦਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜਿਹੜਾ ਸਾਡਾ ਹੈਗਾ ਹੈ ਹਰਗੋਬਿੰਦ ਕਿਲੇ ਵਾਲਾ, ਉਹਦੇ 'ਚ ਹਰ ਫੈਸਿਲਿਟੀ ਹੈਗੀ ਹੈ। ਅੱਛੀ ਬਿਲਡਿੰਗ ਹੈ, ਅੱਛੇ ਰੂਮਸ ਨੇ, ਅੱਛੇ ਡੈਕਸ ਨੇ,
स्मार्ट बोर्ड ने, स्मार्ट क्लासेस ने, वाईफाई है, कंप्यूटर क्लासेस ने, जो एक बच्चे नूं मिलना चाहिए प्रोपर और घट फीस दे विच मिल रहा। मैं कहूँगा कि जिहड़े वड्डे वड्डे अपने स्कूल कहिंदे ने उहदे तो ज़्यादा असी अच्छी फैसिलिटी दे रहे हैं, लेकिन फीस उन्हां तो बहुत घट लै रहे हैं। और यही वजह है कि अज स्कूल चढ़दी कला च गुरु महाराज की कृपा नाल उत्थे साडे कोल काफ़ी बच्चा भी है और हर तरफों असी कोशिश करना। पिछे देखो कोविड की किन्नी वड्डी मार पई, ये कोई मामूली गल नहीं है कि साडे स्कूल ने अनाउंस किया, साडी कमेटी ने अनाउंस किया, दिल्ली कमेटी ने, कि साडे स्कूलों के भी जिहड़े बच्चे कोविड के जिहदी डैथ हो गई है उन्होंने असी फ्री पढ़ावांगे। और पढ़ रहे हैं बच्चे, काफ़ी सारे बच्चे है जिहड़े पढ़ रहे हैं उत्थे साडे कोल। इस तरह के कोविड के इन्हां दे मदर फादर एक्सपायर हो गए या उन्होंने परेशानियाँ आई हैं। सो होर भी ऐसे बच्चे ने कई जिन्हों एन टाइम तक कोई परेशानियाँ आदि ने, तो दिल्ली कमेटी उन्हें भी कंसीडर करती है और पढ़ा रहे बच्चे। सर, टू ईयर आफ्टर टू ईयर बिफोर कोविड रिजल्ट की रहा है बच्चों का और उन्होंने परसेंटेज की है और स्टूडेंट स्ट्रगल की सी? देखो कोविड के ऑनलाइन पढ़ाई हुई और ऑनलाइन पढ़ाई के स्टाफ ने बहुत मेहनत की कोविड होने तो बाद भी जितों मैं जरूरत आई। और साड़ा इसी करके जो रिजल्ट हैगा दसवीं का और बारहवीं का 100% आया, ये कोई मामूली गल नहीं है। कोविड के जो कि लोग डर रहे ने बाहर निकलन तो, उदो बाद भी स्टाफ आके भी इतों ही कर रहा है, काम कर रहा है स्कूलों के भी। तो मैं समझना कि यह स्टाफ ने जो उस टाइम तत्परता दिखाई है वो करके अच्छ साडा स्कूल काफ़ी अगे गया और रिजल्ट तो 100% है दसवीं का भी और बारहवीं का। कोई इस तरह का मैं कहना कंप्रोमाइज़ ही नहीं किया स्टाफ ने, कोविड होया या कुछ भी हो इस बारे कोई लॉकडाउन के कंप्रोमाइज़ नहीं किया। एजुकेशन बच्चों को पूरी दी है, ऑनलाइन भी दी और आके देनी पी तो आके भी दी। सर, संगत को की मैसेज देना चाहोगे तुसी? देखो जितों तक संगत का सवाल तुसी कह रहे हो, सिख संगत की गल है, खालसा स्कूल ने नो डाउट और सिख संगत जी है वो इन स्कूलों उत्ते भरोसा भी रखती है और विशेषकर दिल्ली कमेटी से भी भरोसा रखती है। पर मैं पेरेंट्स को संदेश देना चाहवागा, ओनली सिख संगत की गल नहीं कर रहा, मैं पेरेंट्स को संदेश देना चाहवागा कि अगर थोड़ा बच्चा इतों पढ़ के गया तो तुम्हें पता होगा किस तरह का स्कूल हैगा, और अगर नहीं पढ़िया तो तुम एक बार पढ़ा के देख लो। बच्चे की एडमिशन की जिम्मेवारी साड़ी है और बच्चों पढ़ाने की जिम्मेवारी साड़ी। और मैं यकीन दिलाना कि तुम कहोगे कि असी पहले क्यों नहीं स्कूल के अपने बच्चों दाखिल कराया, किसी पासों आप जी किधरे कोई कमी महसूस नहीं होगी। सर, अज असी साडा खेड़दा पंजाब वालों आए हैं तो आप जी कि लगे और आप जी की कहना चाहोगे? मैं बहुत अच्छा लग्या। और विशेष देखो अच्छा लगन की वजह यह नहीं है कि तुसी साढ़े स्कूल के बारे पूछ रहे हो, एक सोच है तुहाड़ी जिहड़ी साढ़े बारे तुसी क्या भी है, स्कूल के बारे तुसी पूछण आए हो। मैं अच्छा लग्या कि कोई स्पैशल साढ़े स्कूल के बारे पूछण आया। मैं तो तुहानू इस गल की भी छूट देना कि तुसी आस पास के स्कूलों में भी जाके और आस पास की पब्लिक कोल संगत जिन्होंने तुम कहते हो उन्होंने मिल के, स्टूडेंट्स को मिल के, पेरेंट्स को मिल के स्कूल के बारे पता करो। वो जवाब तुम जरा देंगे उस जवाब पर विश्वास करो और मैं यकीन है कि जो उन्होंने जवाब होएगा वो बाद मैनू पूछने की लड़ नहीं रह जाएगी, किसी और पूछने की लड़ नहीं रह जाएगी।
ਸਤਿ ਸ਼੍ਰੀ ਅਕਾਲ। ਹੁਣ ਅਸੀਂ ਆਏ ਹੈਗੇ ਹਾਂ ਗਰਾਊਂਡ ਦੇ ਵਿੱਚ ਅਤੇ ਮਿਲਦੇ ਹੈਗੇ ਹਾਂ ਸਪੋਰਟ ਦੇ ਟੀਚਰ ਨੂੰ ਕਿ ਬੱਚਿਆਂ ਨੂੰ ਕਿਸ ਤਰੀਕੇ ਨਾਲ ਕੀ ਐਕਟੀਵਿਟੀਆਂ ਕਰਵਾਈਆਂ ਜਾਂਦੀਆਂ ਗਰਾਊਂਡ ਦੇ ਵਿੱਚ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਮੈਮ। ਮੈਮ ਆਪ ਜੀ ਦਾ ਨਾਮ? ਮੇਰਾ ਨਾਮ ਪ੍ਰਿਤਪਾਲ ਕੌਰ ਹੈ ਅਤੇ ਮੈਂ ਇੱਥੇ ਫਿਜ਼ੀਕਲ ਐਜੂਕੇਸ਼ਨ ਟੀਚਰ ਹੈਗੀ ਹਾਂ। ਮੈਂ 2003 ਦੇ ਅੰਦਰ ਜੁਆਇਨ ਕੀਤਾ ਸੀਗਾ ਅਤੇ ਉਦੋਂ ਤੋਂ ਲੈ ਕੇ ਬੱਚਿਆਂ ਨੂੰ ਵੇਰੀਅਸ ਐਕਟੀਵਿਟੀਜ਼ ਅਸੀਂ ਇੱਥੇ ਕਰਵਾ ਰਹੇ ਹਾਂ। ਲਾਈਕ ਬੈਡਮਿੰਟਨ ਹੈ, ਅਸੀਂ ਬੱਚਿਆਂ ਨੂੰ ਬੈਡਮਿੰਟਨ ਦੀ ਟੀਮਾਂ ਨੇ ਉਹ ਵੀ ਅਸੀਂ ਅੱਛੇ ਲੈਵਲ 'ਤੇ ਲੈ ਕੇ ਜਾਂਦੇ ਹਾਂ। ਬੈਡਮਿੰਟਨ ਹੋ ਗਿਆ, ਉਸ ਤੋਂ ਬਾਅਦ ਟੇਬਲ ਟੈਨਿਸ ਹੈ। ਟੇਬਲ ਟੈਨਿਸ ਤੋਂ ਬਾਅਦ ਸਾਡਾ ਐਥਲੈਟਿਕਸ ਦੇ ਅੰਦਰ ਅਸੀਂ ਐਥਲੈਟਿਕਸ ਦੇ ਅੰਦਰ ਜਿੰਨੀ ਵੀ ਸਾਡੀ ਥਰੋਇੰਗ ਈਵੈਂਟਸ ਹੈ ਔਰ ਜਿੰਨੀ ਵੀ ਸਾਡੀ ਜੰਪ ਈਵੈਂਟਸ ਨੇ ਔਰ ਉਸ ਦੇ ਇਲਾਵਾ ਰੇਸਿਸ ਈਵੈਂਟਸ ਹੁੰਦੀਆਂ, ਤਾਂ ਅਸੀਂ ਐਥਲੈਟਿਕਸ ਨੂੰ ਐਕਚੁਅਲੀ ਤਿੰਨ ਭਾਗਾਂ 'ਚ ਵੰਡਦੇ ਹਾਂ। ਥਰੋਇੰਗ ਹੋ ਗਿਆ, ਜੰਪਿੰਗ ਹੋ ਗਿਆ ਔਰ ਰਨਿੰਗ ਹੋ ਗਿਆ। ਅਤੇ ਅਸੀਂ ਸਾਰੀ ਤਿੰਨੋਂ ਦੇ ਤਿੰਨੋਂ ਸੈਕਸ਼ਨਸ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ ਔਰ ਬੱਚੇ ਸਾਡੇ ਕਾਫੀ ਅੱਛੇ ਲੈਵਲ ਤੱਕ ਪਾਰਟੀਸੀਪੇਟ ਕਰ ਰਹੇ ਨੇ ਔਰ ਅਚੀਵਮੈਂਟਸ ਵੀ ਨਾਲ ਦੇ ਨਾਲ ਸਾਨੂੰ ਮਿਲ ਰਹੀਆਂ ਨੇ ਕਿ ਪਰਮਾਤਮਾ ਦਾ ਬਹੁਤ ਸ਼ੁਕਰ ਹੈ। ਅਸੀਂ ਬਹੁਤ ਅੱਛੇ ਇਨਵਾਇਰਮੈਂਟ ਦੇ ਅੰਦਰ, ਸਾਡਾ ਗਰਾਊਂਡ ਇੰਨਾ ਸੋਹਣਾ ਹੈਗਾ ਅਤੇ ਅਸੀਂ ਉਹਨਾਂ ਨੂੰ ਖੋ ਖੋ ਗਰਾਊਂਡ ਪ੍ਰੋਵਾਈਡ ਕੀਤਾ ਹੋਇਆ, ਬੈਡਮਿੰਟਨ ਦਾ ਗਰਾਊਂਡ ਪ੍ਰੋਵਾਈਡ ਕੀਤਾ ਹੋਇਆ, ਟੀ ਦਾ ਟੇਬਲ ਹੈਗਾ ਅਤੇ ਉਸ ਤੋਂ ਬਾਅਦ ਐਥਲੈਟਿਕਸ ਦਾ ਜੋ ਵੀ ਹੈ ਸਾਡਾ ਪਿੱਟ ਹੈਗੀ ਹੈ, ਲੌਂਗ ਜੰਪ ਟ੍ਰਿਪਲ ਜੰਪ ਬੱਚਿਆਂ ਨੂੰ ਟ੍ਰੇਨਿੰਗ ਕਰਾਈ ਦੀ ਹੈ ਅਤੇ ਜੋ ਵੀ ਸਾਡੀ ਜਿੰਨਾ ਵੀ ਅਸੀਂ ਕਰ ਸਕਦੇ ਹਾਂ ਆਪਣੇ ਲੈਵਲ ਤੋਂ ਬੈਸਟ ਅਸੀਂ ਆਪਣੇ ਬੱਚਿਆਂ ਨੂੰ ਸਪੋਰਟ ਵੀ ਕਰਦੇ ਹਾਂ। ਅੱਗੇ ਇਹਨਾਂ ਦੇ ਕੈਰੀਅਰ ਵਾਸਤੇ ਵੀ ਅਸੀਂ ਇਹਨਾਂ ਨੂੰ ਗਾਈਡੈਂਸ ਦਿੰਦੇ ਹਾਂ, ਈਵਨ ਕਾਲਜਿਸ ਤੱਕ ਵੀ ਬੱਚਿਆਂ ਨੂੰ ਦੱਸੀਦਾ ਕਿ ਕਿਸ ਤਰੀਕੇ ਨਾਲ ਤੁਸੀਂ ਸਪੋਰਟਸ ਦੇ ਬੇਸਿਸ 'ਤੇ ਐਡਮਿਸ਼ਨ ਯੂ ਕੈਨ ਗੈਟ। ਮੈਮ ਬੱਚਿਆਂ ਨੂੰ ਹੋਰ ਕੀ ਫੈਸਿਲਿਟੀਆਂ ਗਰਾਊਂਡ ਦੇ ਵਿੱਚ ਦਿੰਦੇ ਹੈਗੇ ਹੋ ਆਪ? ਜਿਸ ਤਰ੍ਹਾਂ ਕਿ ਅਸੀਂ ਸੈਸ਼ਨ ਦੀ ਸ਼ੁਰੂਆਤ ਹੁੰਦੀ ਹੈ ਅਤੇ ਸ਼ੁਰੂਆਤ ਵਾਲੇ ਦਿਨ ਤੋਂ ਹੀ ਅਸੀਂ ਸ਼ੁਰੂ ਕਰ ਦਿੰਦੇ ਹਾਂ ਇਹਨਾਂ ਨੂੰ ਇੱਕ ਸਪਰਿੰਗ ਕੈਂਪ ਲਗਾਉਂਦੇ ਹਾਂ ਅਸੀਂ। ਉਸ ਸਪਰਿੰਗ ਕੈਂਪ ਦੇ ਅੰਦਰ ਜਦੋਂ ਬੱਚੇ ਇੱਕਦਮ ਐਂਟਰ ਕਰਦੇ ਨੇ ਅਤੇ ਉਹਨਾਂ ਨੂੰ ਇੱਦਾਂ ਦਾ ਵੈਲਕਮ ਕੀਤਾ ਜਾਂਦਾ ਹੈ, ਇੱਕ ਇਨਵਾਇਰਮੈਂਟ ਇਸ ਤਰ੍ਹਾਂ ਦਾ ਦਿੱਤਾ ਜਾਂਦਾ ਹੈ, ਉਹਦੇ ਅੰਦਰ ਆ ਕੇ ਅਸੀਂ ਕੋਈ ਜ਼ੁੰਬਾ ਦਾ ਸੈਸ਼ਨ ਰੱਖ ਦਿੰਦੇ ਹਾਂ, ਬੱਚਾ ਜ਼ੁੰਬਾ ਕਰਦੇ ਨੇ, ਫਿਟਨੈਸ ਦਾ ਸੈਸ਼ਨ ਅਸੀਂ ਰੱਖਦੇ ਹਾਂ ਅਤੇ ਨਾਲ ਦੇ ਨਾਲ ਹੋਰ ਵੀ ਬਹੁਤ ਸਾਰੀ ਐਕਟੀਵਿਟੀਜ਼ ਹੈ। ਮਿਊਜ਼ਿਕ ਨੂੰ ਅਸੀਂ ਯੂਜ਼ ਕਰਕੇ ਯੋਗਾ ਕਰਵਾਉਂਦੇ ਹਾਂ, ਅਸੀਂ ਰਿਦਮਿਕ ਯੋਗਾ ਵੀ ਕਰਵਾਉਂਦੇ ਹਾਂ ਸੋ ਦੈਟ ਕ੍ਰੀਏਟੀਵਿਟੀ ਦੇ ਨਾਲ ਬੱਚੇ ਫਿਟਨੈਸ ਵੀ ਕਰਨ ਔਰ ਉਹਨਾਂ ਨੂੰ ਬਰਡਨ ਵੀ ਫੀਲ ਨਾ ਹੋਏ। ਅਤੇ ਦਿਸ ਇਜ਼ ਦਾ ਵੇ ਹਾਊ ਯੂ ਟੀਚ ਦਾ ਸਟੂਡੈਂਟਸ, ਮਤਲਬ ਕਿ ਫਨ ਕੇ ਸਾਥ ਹੋ ਜਾਤਾ ਹੈ, ਬੱਚੇ ਫਨ ਕੇ ਸਾਥ ਫਿਟਨੈਸ ਇਤਨੀ ਕਰ ਲੈਤੇ ਹੈ ਦੈਟ ਦੇ ਇਟ ਇਜ਼ ਮਤਲਬ ਬਤਾ ਨਹੀਂ ਸਕਤੇ ਕਿ ਬੱਚੇ ਬਹੁਤ ਕੁਛ ਕਰ ਜਾਤੇ ਹੈ ਉਸ ਫਿਟਨੈਸ ਮੇਂ। ਸਕੂਲ ਨੂੰ ਲੈ ਕੇ ਆਪ ਜੀ ਦੇ ਕੀ ਵਿਚਾਰ ਨੇ? ਸਕੂਲ ਦੇ ਐਨਵਾਇਰਮੈਂਟ, ਸਾਰੀਆਂ ਟੀਚਰਾਂ ਬਹੁਤ ਕੋਆਪਰੇਟਿਵ ਨੇ, ਪ੍ਰਿੰਸੀਪਲ ਮੈਮ ਬਹੁਤ ਕੋਆਪਰੇਟਿਵ ਨੇ, ਸਾਡੇ ਮੈਨੇਜਮੈਂਟ ਦੇ ਜਿੰਨੇ ਵੀ ਮੈਂਬਰਸ ਨੇ ਦੇ ਆਲ ਆਰ ਆਲਵੇਜ਼ ਵਿਦ ਅਸ। ਅਸੀਂ ਪਿੱਛੇ ਹੁਣ ਸਪੋਰਟਸ ਡੇ ਕਰਾਇਆ ਹੈਗਾ, ਸਪੋਰਟਸ ਡੇ ਦੇ ਅੰਦਰ ਸਾਰੀ ਮੈਨੇਜਮੈਂਟ ਆਈ ਹੋਈ ਸੀ ਔਰ ਬਹੁਤ ਹੀ ਸੋਹਣੀ ਤਰੀਕੇ ਨਾਲ ਸਾਡੀਆਂ ਐਕਟੀਵਿਟੀਜ਼ ਹੋਈਆਂ, ਸਾਰੀ ਮੈਂ ਰਿਲੇ ਰੇਸਿਸ ਕਰਾਈਆਂ ਬੱਚਿਆਂ ਨੇ, ਮਤਲਬ ਮੈਕਸੀਮਮ ਪਾਰਟੀਸੀਪੇਸ਼ਨ ਅਸੀਂ ਕਰਵਾਈ ਹੈਗੀ ਹੈ। ਦਿਸ ਇਜ਼ ਆਲ ਬਾਏ ਦਾ ਗਾਈਡੈਂਸ ਆਫ ਆਰ ਪ੍ਰਿੰਸੀਪਲ ਮੈਮ ਐਂਡ ਦਾ ਮੈਨੇਜਮੈਂਟ, ਸੋ ਸਭ ਕੁਛ ਅਸੀਂ ਬੱਚਿਆਂ ਦੇ ਲਈ ਇੱਥੇ ਹੈਗੇ ਹਾਂ। ਕੋਸ਼ਿਸ਼ ਹੈ ਕਿ ਬੱਚੇ ਜਿਹੜੇ ਕਿ ਸਾਡੇ ਉੱਪਰ ਮੁਕਾਮ ਤੱਕ ਪਹੁੰਚਣ, ਬੱਚੇ ਨੈਸ਼ਨਲਸ ਵੀ ਜਾ ਰਹੇ ਨੇ ਅਤੇ ਬੱਚੇ CBSE ਨੈਸ਼ਨਲ ਵੀ ਪਾਰਟੀਸੀਪੇਟ ਕਰ ਰਹੇ ਨੇ। ਪਿੱਛੇ ਇੱਕ ਬੱਚਾ ਮੈਂ ਤਿਆਰ ਕੀਤਾ ਸੀਗਾ, ਉਹ ਕੁਲਜੀਤ ਸਿੰਘ ਹੈਗਾ ਔਰ ਸਾਡੇ ਸਕੂਲ ਦਾ ਹੁਣ ਤਾਂ ਇੱਕ ਸਟੂਡੈਂਟ ਹੈਗਾ, ਉਹ ਬੱਚੇ ਨੇ 6 ਮੀਟਰ ਲੌਂਗ ਜੰਪ ਲਾਈ ਸੀ, ਉਹਨੂੰ ਮੈਂ ਪ੍ਰਪੇਅਰ ਕੀਤਾ ਸੀਗਾ ਅਤੇ ਉਹ ਨੈਸ਼ਨਲ ਗਿਆ ਸੀ। ਹੁਣ ਇੱਕ ਮੈਂ ਬੱਚਾ ਹੋਰ ਪ੍ਰਪੇਅਰ ਕੀਤਾ ਹੈ ਜਿਹਨੇ ਸ਼ਾਇਦ ਇੱਥੇ ਜੰਪ ਲਾ ਕੇ ਵੀ ਦਿਖਾਈ ਔਰ ਟ੍ਰਿਪਲ ਜੰਪ ਦੇ ਅੰਦਰ ਉਸ ਬੱਚੇ ਨੂੰ ਬ੍ਰੌਂਜ਼ ਮੈਡਲ ਮਿਲਿਆ ਇੰਟਰ ਜ਼ੋਨ ਦੇ ਅੰਦਰ। ਅਤੇ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਮਿਹਨਤ ਕਰਾਂਗੇ, ਅਸੀਂ ਸਾਡੀ ਇੱਕ ਮਤਲਬ ਦਿੱਲੀ ਖੁਆਇਸ਼ ਹੈ ਕਿ ਅਸੀਂ ਖੂਬ ਬੂਮ ਕਰੀਏ, ਸਾਡੇ GHPS ਜੀ ਨੇ ਬਹੁਤ ਅੱਗੇ ਵਧਣ। ਗੱਤਕੇ ਦੀ ਟੀਮ ਪਿੱਛੇ ਸਾਡੇ ਇੱਕ ਅਵਾਰਡ ਸੈਰਮਨੀ ਸੀਗੀ ਜਿੱਦਾਂ ਬੱਚਿਆਂ ਦੇ 90% 80% ਅਬਵ ਜਿਹੜੇ ਦੇ ਬੱਚਿਆਂ ਦੇ GHPS ਵਿੱਚ ਆਏ ਸੀ, ਹਰ ਸਕੂਲਾਂ ਤੋਂ ਕਾਲ ਕੀਤਾ ਸੀ ਮੈਨੇਜਮੈਂਟ ਨੇ ਅਤੇ ਉਹਨਾਂ ਬੱਚਿਆਂ ਨੂੰ ਅਵਾਰਡ ਸੈਰੀਮਨੀ ਸੀ, ਉਹਨਾਂ ਨੂੰ ਮਮੈਂਟੋਜ਼ ਔਰ ਸਰਟੀਫਿਕੇਟਸ ਵਗੈਰਾ ਦਿੱਤੇ ਗਏ ਸੀਗੇ ਅਤੇ ਉਹ ਬੱਚਿਆਂ ਨੂੰ ਉੱਥੇ ਜਾ ਕੇ ਅਸੀਂ ਇੱਕ ਗੱਤਕੇ ਦੀ ਪਰਫੋਰਮੈਂਸ ਕਰਾਈ ਸੀ ਅਤੇ ਮਤਲਬ ਕੋਸ਼ਿਸ਼ ਕਰੀਦੀ ਆ ਕਿ ਬੱਚਿਆਂ ਦੇ ਅੰਦਰ ਸਭ ਕੁਛ ਪਾਈਏ, ਐਂਕਲ ਕ੍ਰੀਏਟ ਕਰੀਏ, ਜੋ ਅਸੀਂ ਸਿੱਖਿਆ ਅਗਰ ਇਹਨਾਂ ਦੇ ਅੰਦਰ ਅਸੀਂ ਪਾਇਆ ਤਾਂ ਇਹੀ ਸਾਡਾ ਸਫਲ ਹੋ ਗਿਆ ਮਨੋਰਥ, ਹੈ ਨਾ। ਹੁਣ ਅਸੀਂ ਆਏ ਹੈਗੇ ਹਾਂ ਸਪੋਰਟ ਦੇ ਬੱਚਿਆਂ ਕੋਲ ਅਤੇ ਉਹਨਾਂ ਤੋਂ ਜਾਣਦੇ ਹੈਗੇ ਹਾਂ ਕਿ ਬੱਚਿਆਂ ਨੂੰ ਕਿਸ ਤਰੀਕੇ ਨਾਲ ਮੈਮ ਸਪੋਰਟ ਦਾ ਗੇਮ ਵਗੈਰਾ ਖਿਲਾਉਂਦੇ ਹੈਗੇ ਨੇ। ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ ਮੈਮ। ਆਪ ਜੀ ਦਾ ਨਾਮ ਬੇਟਾ? ਇਸ਼ਪ੍ਰੀਤ ਕੌਰ। ਬੇਟਾ ਕਿਹੜੀ ਕਲਾਸ 'ਚ ਹੋ? 11th। ਬੇਟਾ ਇੱਥੇ ਸਪੋਰਟ ਦੇ ਵਿੱਚ ਟੀਚਰਸ ਕੀ ਫੈਸਿਲਿਟੀਆਂ ਦੇ ਰਹੇ ਆਪ ਜੀ ਨੂੰ? ਆਰ ਸਕੂਲ ਪ੍ਰੋਵਾਈਡਸ ਬੈਸਟ ਸਪੋਰਟਸ ਐਕਟੀਵਿਟੀਜ਼, ਦੇਰ ਆਰ ਮੈਨੀ ਸਪੋਰਟਸ ਐਕਟੀਵਿਟੀਜ਼ ਲਾਈਕ ਲੌਂਗ ਜੰਪ, ਐਥਲੈਟਿਕਸ, ਰੇਸਿਸ ਐਂਡ ਆਰ ਟੀਚਰ ਸਪੋਰਟ ਅਸ ਵੈਰੀ ਮੱਚ ਐਂਡ ਦੇਰ ਆਰ ਲਾਈਕ ਆ ਪੇਰੈਂਟਸ ਐਂਡ ਦੇ ਸਪੋਰਟ ਇਜ਼ ਲਾਈਕ ਆ ਮੋਮ ਐਂਡ ਡੈਡਸ। ਥੈਂਕ ਯੂ ਬੇਟਾ। ਥੈਂਕ ਯੂ। ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਆਪ ਜੀ ਦਾ? ਪ੍ਰਭਜੋਤ ਕੌਰ। ਕਿਹੜੀ ਕਲਾਸ 'ਚ ਹੋ? 11th ਹੈ। ਇੱਥੇ ਸਪੋਰਟ ਦੇ ਵਿੱਚ ਕੀ ਸਿੱਖ ਰਹੇ ਹੋ?
We are learning a lot of games, wide range of games like long jump and throw, power games and volleyball, all of the games, and they teach us very well. Along with all the teacher, all the staff, they are like our parents. So, yeah. Thank you, beta. Sashikal, beta. Sashikal, ma'am. Aap ji da naam? Gulveer Singh. Gulveer Singh. Kedi class cho? 10th hai. ਹੁਣੇ ਤੁਸੀਂ ਇਸ ਗੇਮ ਖੇਲ ਰਹੇ ਹੋ ਕਿ ਕਿਹੜੀ ਗੇਮ ਖੇਲ ਰਹੇ ਸੀ ਔਰ ਉਸ 'ਤੇ ਉਹਦੇ ਬਾਰੇ ਦੱਸੋ ਟੀਚਰ ਕਿੰਨਾ ਸਪੋਰਟ ਕਰਦੇ ਆਪ ਜੀ ਨੂੰ ਮੈਮ ਸਾਨੂੰ ਬਹੁਤ ਸਪੋਰਟ ਕਰਦੀ ਹੈ ਅਤੇ ਸਾਡਾ ਲੌਂਗ ਜੰਪ ਅਤੇ ਟ੍ਰਿਪਲ ਜੰਪ ਖੇਲਦੇ ਹਾਂ ਤਾਂ ਅਭੀ ਮੈਂ ਜੋਨ 'ਤੇ ਥਰਡ ਪ੍ਰਾਈਜ਼ ਇੰਟਰ ਜੋਨ 'ਤੇ ਥਰਡ ਪ੍ਰਾਈਜ਼ ਆਈ ਸੀ ਟ੍ਰਿਪਲ ਜੰਪ 'ਚ ਅਤੇ ਮੈਨੂੰ 5000 ਦਾ ਕੈਸ਼ ਪ੍ਰਾਈਜ਼ ਮਿਲਿਆ ਤਾਂ ਮੈਮ ਦੇ ਬਦੌਲਤ ਜੋ ਵੀ ਆ ਮੈਂ ਮੈਮ ਦੇ ਬਦੌਲਤ ਹਾਂ ਉਹ ਕੁਛ ਨਹੀਂ ਆਪ ਜੀ ਨੂੰ ਸਕੂਲ ਕਿਵੇਂ ਦਾ ਲੱਗਦਾ ਵਧੀਆ ਵਧੀਆ ਸਤਿ ਸ਼੍ਰੀ ਅਕਾਲ ਆਓ ਹੁਣ ਅਸੀਂ ਮਿਲਦੇ ਹੈਗੇ ਹਾਂ ਮੈਮ ਨੂੰ ਜੋ ਬੱਚਿਆਂ ਨੂੰ ਬਿਜ਼ਨਸ ਸਟੱਡੀ ਵੀ ਕਰਵਾਉਂਦੇ ਹੈ ਔਰ ਅਦਰ ਵੀ ਬਹੁਤ ਕੁਛ ਕਰਵਾਉਂਦੇ ਹੈਗੇ ਆ ਅਤੇ ਉਹਨਾਂ ਨਾਲ ਮਿਲ ਕੇ ਗੱਲ ਕਰਦੇ ਹੈਗੇ ਆ ਸਤਿ ਸ਼੍ਰੀ ਅਕਾਲ ਮੈਮ ਸਤਿ ਸ਼੍ਰੀ ਅਕਾਲ ਮੈਮ ਆਪ ਜੀ ਦਾ ਨਾਮ ਮੇਰਾ ਨਾਮ ਮਿਸਿਜ਼ ਭਵਜੀਤ ਕੌਰ ਹੈ ਮੈਮ ਆਪ ਜੀ ਦਾ ਬੈਕਗਰਾਊਂਡ ਮੈਮ ਮੈਂ ਐਮ ਫਿਲ ਕਾਮਰਸ ਵਿੱਚ ਔਰ ਐਮ ਐਡ ਹੈਗੀ ਹਾਂ ਮੈਮ ਆਪ ਜੀ ਕਿੰਨੇ ਟਾਈਮ ਤੋਂ ਇੱਥੇ ਹੋ ਮੈਂ ਪਿਛਲੇ 10 ਸਾਲਾਂ ਤੋਂ ਇੱਥੇ ਐਜ਼ ਆ ਵਾਈਸ ਪ੍ਰਿੰਸੀਪਲ ਜੋਬ ਕਰ ਰਹੀ ਹਾਂ ਮੈਮ ਬੱਚਿਆਂ ਨੂੰ ਕਿਸ ਤਰੀਕੇ ਨਾਲ ਤੁਸੀਂ ਕਰਵਾਉਂਦੇ ਹੈਗੇ ਹੋ ਸਟੱਡੀ ਕਰਵਾਉਂਦੇ ਹੈਗੇ ਹੋ ਕੁਛ ਉਸਦੇ ਬਾਰੇ ਦੱਸੋ ਮੈਮ ਜਿਵੇਂ ਤੁਸੀਂ ਜਾਣਦੇ ਹੀ ਹੋ ਬਿਜ਼ਨਸ ਸਟੱਡੀਜ਼ ਇੱਕ ਐਸਾ ਸਬਜੈਕਟ ਹੈਗਾ ਜੋ ਕਿ ਬਹੁਤ ਹੀ ਡਿਫਰੈਂਟ ਔਰ ਨੋਵਲ ਹੈਗਾ ਸਾਨੂੰ ਡਿਫਰੈਂਟ ਵੇਜ਼ ਐਂਡ ਮੀਨਸ ਫਾਈਂਡ ਆਊਟ ਕਰਨੇ ਪੈਂਦੇ ਨੇ ਬੱਚਿਆਂ ਨੂੰ ਇਹ ਦੱਸਣ ਵਾਸਤੇ ਕਿ ਬਿਜ਼ਨਸ ਜਿਹੜਾ ਹੈ ਬਹੁਤ ਹੀ ਬਿਗੈਸਟ ਓਪਰਚੁਨਿਟੀ ਹੈ ਜਿਵੇਂ ਆਏ ਦਿਨ ਅੱਜ ਕੱਲ੍ਹ ਅਸੀਂ ਜਾਣਦੇ ਹੀ ਹੈਗੇ ਹਾਂ ਔਨਟਰਪਨੋਰਸ਼ਿਪ ਸਕਿੱਲਸ ਬਹੁਤ ਜ਼ਿਆਦਾ ਡਿਵੈਲਪ ਕਰਨ ਦੀ ਲੋੜ ਹੈ ਸਾਡੇ ਬੱਚਿਆਂ 'ਚ ਸਾਡੇ ਪ੍ਰਾਈਮ ਮਿਨਿਸਟਰ ਦਾ ਵੀ ਇਹੀ ਮੰਤਰਾ ਹੈਗਾ ਕਿ ਅਸੀਂ ਆਪਣੇ ਆਪ ਨੂੰ ਸੈਲਫ ਰਿਲਾਇੰਟ ਬਣਾਈਏ ਆਪਣੇ ਬੱਚਿਆਂ ਨੂੰ ਇਸ ਐਜੂਕੇਸ਼ਨ ਵੱਲ ਲੈ ਕੇ ਚੱਲੀਏ ਕਿ ਜਿੱਥੇ ਉਹ ਕਿਸੇ ਵਾਸਤੇ ਜੋਬ ਵਾਸਤੇ ਡਿਪੈਂਡੈਂਟ ਨਾ ਰਹਿਣ ਲੇਕਿਨ ਆਪਣੇ ਜਿਹੜੇ ਕਾਰੋਬਾਰ ਨੇ ਆਪਣੇ ਵਪਾਰ ਨੇ ਉਹ ਆਪ ਖੜ੍ਹੇ ਕਰ ਸਕਣ ਅਤੇ ਬੇਸਿਕਲੀ ਬਿਜ਼ਨਸ ਐਜੂਕੇਸ਼ਨ ਸਾਡੀ ਇਹੀ ਹੈ ਕਿ ਬੱਚਿਆਂ ਨੂੰ ਗਾਈਡ ਕੀਤਾ ਜਾਏ ਉਹਨਾਂ ਨੂੰ ਸਮਝਾਇਆ ਜਾਏ ਕਿ ਕਿਵੇਂ ਸੈਲਫ ਰਿਲਾਇੰਟ ਹੋਇਆ ਜਾਏ ਔਰ ਕਿਵੇਂ ਉਹ ਇਨਫੈਕਟ ਦੂਜਿਆਂ ਵਾਸਤੇ ਜੋਬ ਓਪਰਚੁਨਿਟੀਜ਼ ਵੀ ਕ੍ਰੀਏਟ ਕਰ ਸਕਣ ਮੈਮ ਬੱਚੇ ਨੂੰ ਸਮਝ ਆ ਸਕੇ ਅੱਛੇ ਤੋਂ ਅੱਛਾ ਮੈਥਡ ਕੀ ਅਪਣਾਉਂਦੇ ਹੈਗੇ ਹੋ ਔਰ ਕਿਸ ਤਰੀਕੇ ਨਾਲ ਬੱਚਿਆਂ ਨੂੰ ਫੈਸਿਲਿਟੀਆਂ ਮਿਲਦੀਆਂ ਹੈਗੀਆਂ ਅਸੀਂ ਬੇਸਿਕਲੀ ਕੇਸ ਸਟੱਡੀ ਮੈਥਡ ਯੂਜ਼ ਕਰਦੇ ਹਾਂ ਟੀਚਿੰਗ ਵਾਸਤੇ ਜਿਹਦੇ ਵਿੱਚ ਅਸੀਂ ਰੀਅਲ ਕੇਸ ਸਟੱਡੀਜ਼ ਲੈਂਦੇ ਹੈਗੇ ਹਾਂ ਔਰ ਉਹਦੇ ਨਾਲ ਬੱਚਿਆਂ ਨੂੰ ਇੱਕ ਪ੍ਰੋਬਲਮ ਜਿਹੜੀ ਹੈ ਪੋਸ ਕਰਦੇ ਹਾਂ ਤਾਂ ਕਿ ਉਹ ਉਹਨ ਸੋਲਿਊਸ਼ਨਸ ਨੂੰ ਵਰਕਆਊਟ ਕਰਨ ਔਰ ਰੀਅਲ ਲਾਈਫ ਐਕਸਪੀਰੀਅੰਸ ਉਹਦੇ ਨਾਲ ਜਿਹੜਾ ਗੇਨ ਕਰਨ ਉਹਦੇ ਇਲਾਵਾ ਅਸੀਂ ਬੱਚਿਆਂ ਨੂੰ ਕਾਫੀ ਫੀਲਡ ਵਿਜ਼ਿਟਸ ਵਾਸਤੇ ਵੀ ਲੈ ਕੇ ਜਾਂਦੇ ਹਾਂ ਔਰ ਉਹਦੇ ਨਾਲ ਬੱਚਿਆਂ ਨੂੰ ਪਤਾ ਚੱਲਦਾ ਹੈ ਕਿ ਕੰਮ ਕਰਨ ਨਾਲ ਕੀ ਹਰਡਲਸ ਆਉਂਦੇ ਨੇ ਕੀ ਸਾਨੂੰ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ ਔਰ ਉਹਦੇ ਵਾਸਤੇ ਆਪਣੇ ਆਪ ਨੂੰ ਫਿਊਚਰ ਵਿੱਚ ਪ੍ਰਿਪੇਅਰ ਵੀ ਕਰਦੇ ਨੇ
ਸਕੂਲ ਦੇ ਵਿੱਚ ਹੋਰ ਕੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਬੱਚਿਆਂ ਨੂੰ? ਮੈਮ, ਸਾਡੇ ਸਕੂਲ ਵਿੱਚ ਹਰ ਤਰੀਕੇ ਦੀ ਫੈਸਿਲਿਟੀ ਹੈ, ਜਿਵੇਂ ਸਾਡਾ ਸਪੋਰਟਸ ਡਿਪਾਰਟਮੈਂਟ ਕਾਫੀ ਜ਼ਿਆਦਾ ਵੱਧ ਚੜ੍ਹ ਕੇ ਜਿਹੜਾ ਹੈ ਉਹ ਬੱਚਿਆਂ ਨੂੰ ਅੱਗੇ ਲੈ ਕੇ ਆ ਰਿਹਾ ਹੈ। ਸਾਡਾ ਮਿਊਜ਼ਿਕ ਡਿਪਾਰਟਮੈਂਟ ਆਏ ਦਿਨ ਡਿਫਰੈਂਟ ਅਵਾਰਡ ਜਿਹੜਾ ਹੈ ਉਹ ਜਿੱਤਦਾ ਹੈ। ਸਾਡਾ ਮਿਊਜ਼ਿਕ ਡਿਪਾਰਟਮੈਂਟ ਹੋ ਗਿਆ, ਸਾਡਾ ਆਰਟ ਡਿਪਾਰਟਮੈਂਟ ਜਿਹੜਾ ਹੈ ਉਹ ਵੀ ਡਿਫਰੈਂਟ ਅਲੱਗ ਅਲੱਗ ਲੈਵਲਸ 'ਤੇ ਜਾ ਕੇ ਬੱਚੇ ਕੰਪੀਟੀਸ਼ਨ ਵਿੱਚ ਜਿਹੜਾ ਹੈ ਵਿਨ ਕਰਦੇ ਨੇ। ਮੈਮ, ਤੁਸੀਂ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਂ ਇਸ ਸੰਗਤ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਅਸੀਂ ਐਜੂਕੇਸ਼ਨ ਦੀ ਗੱਲ ਹਮੇਸ਼ਾ ਕਰਦੇ ਹਾਂ, ਔਰ ਜਿਵੇਂ ਸਾਡਾ ਮੋਟੋ ਰਿਹਾ ਸਾਡੇ ਸਕੂਲ ਦਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਅਤੇ ਅਸੀਂ ਜਿਹੜੀ ਐਜੂਕੇਸ਼ਨ ਆਪਣੇ ਬੱਚਿਆਂ ਨੂੰ ਦੇਈਏ ਉਹ ਸਿਰਫ ਇੱਕ ਅਕੈਡਮਿਕ ਲੈਵਲ ਤੱਕ ਹੀ ਸੀਮਿਤ ਨਾ ਰਹਿ ਜਾਏ, ਉਹਨੂੰ ਅਸੀਂ ਯੂਜ਼ ਕਰੀਏ ਦੂਜਿਆਂ ਨੂੰ ਹੈਲਪ ਕਰਨ ਵਾਸਤੇ, ਆਪਣੇ ਮੋਰਲ ਵੈਲਿਊਜ਼ ਨੂੰ ਇੰਬਾਈਬ ਕਰਨ ਵਾਸਤੇ, ਔਰ ਕੁਛ ਅਸੀਂ ਸੁਸਾਇਟੀ ਨੂੰ ਪੇਬੈਕ ਵੀ ਕਰੀਏ ਡਿਫਰੈਂਟ ਫੋਰਮਸ ਵਿੱਚ। ਤਾਂ ਹੀ ਸਾਡੀ ਐਜੂਕੇਸ਼ਨ ਦਾ ਰੀਅਲ ਜੋ ਹੈ ਉਹ ਅਸੀਂ ਕਹਿ ਸਕਦੇ ਰੀਅਲ ਸੈਂਸ 'ਚ ਉਹ ਕੰਮ ਪੂਰਾ ਹੋਏਗਾ। ਮੈਮ, ਅਸੀਂ ਗਲੋਬਲ ਮਿਡਾਸ ਫਾਊਂਡੇਸ਼ਨ ਸਾਡਾ ਖੇਡਦਾ ਪੰਜਾਬ ਵੱਲੋਂ ਆਏ ਹਾਂ, ਅਤੇ ਉਹਦੇ ਵਾਸਤੇ ਤੁਸੀਂ ਸਾਨੂੰ ਕੀ ਮੈਸੇਜ ਦੇਣਾ ਚਾਹੋਗੇ ਔਰ ਤੁਹਾਨੂੰ ਕਿਵੇਂ ਦਾ ਲੱਗਿਆ? ਮੈਂ ਆਈ ਐਮ ਵੈਰੀ ਹੈਪੀ। ਇਨਫੈਕਟ ਦ ਇੰਟਾਇਰ ਟੀਮ ਆਫ GHPS ਔਰ ਗੋਬਿੰਦ ਐਨਕਲੇਵ, ਅਸੀਂ ਤੁਹਾਡੇ ਨਾਲ ਜਿਸ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ, ਵੀ ਆਰ ਵੈਰੀ ਹੈਪੀ। ਅਸੀਂ ਆਪਣੇ ਆਪ ਨੂੰ ਬਹੁਤ ਆਈ ਵੁੱਡ ਸੇ ਕਿ ਪ੍ਰਿਵਲੇਜ ਮੰਨਦੇ ਹਾਂ ਕਿ ਤੁਸੀਂ ਸਾਡੇ ਸਕੂਲ ਵਿੱਚ ਆਏ ਔਰ ਤੁਸੀਂ ਸਾਨੂੰ ਟਾਈਮ ਦਿੱਤਾ ਔਰ ਸਾਡੇ ਡਿਫਰੈਂਟ ਐਸਪੈਕਟਸ ਨੂੰ ਤੁਸੀਂ ਇੰਨਾ ਟਾਈਮ ਲਗਾ ਕੇ ਸਟੱਡੀ ਕੀਤਾ। ਸੋ ਵੀ ਆਰ ਰੀਅਲੀ ਥੈਂਕਫੁਲ ਟੂ ਯੂ ਫੋਰ ਦ ਸੇਮ। ਹੁਣ ਅਸੀਂ ਆਏ ਹੈਗੇ ਹਾਂ ਮੈਨੇਜਰ ਜੀ ਦੇ ਰੂਮ ਦੇ ਵਿੱਚ, ਅਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਹਾਂ ਕਿ ਸਕੂਲ ਦੇ ਵਿੱਚ ਕਿਸ ਤਰੀਕੇ ਨਾਲ ਬੱਚਿਆਂ ਨੂੰ ਫੈਸਿਲਿਟੀਆਂ ਮਿਲਦੀਆਂ ਹੈਗੀਆਂ, ਕਿਸ ਤਰੀਕੇ ਨਾਲ ਸਕੂਲ ਚਲਾ ਰਹੇ ਹੈਗੇ ਆ ਅਤੇ ਮਿਲਦੇ ਹੈਗੇ ਆ। ਸਤਿ ਸ਼੍ਰੀ ਅਕਾਲ ਜੀ ਸਰ। ਸਤਿ ਸ਼੍ਰੀ ਅਕਾਲ ਜੀ ਸਰ। ਆਪ ਜੀ ਦਾ ਨਾਮ? ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਸਰ, ਆਪ ਜੀ ਦਾ ਬੈਕਗਰਾਊਂਡ? ਮੈਂ ਇੱਕ ਬਿਜ਼ਨਸ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੀ ਐਜੂਕੇਸ਼ਨ ਦਿੱਲੀ ਤੋਂ ਹੀ ਹੋਈ ਹੈ। ਆਲਸੋ ਆਈ ਐਮ ਅ ਹੋਟਲ ਮੈਨੇਜਮੈਂਟ ਗ੍ਰੈਜੂਏਟ, ਅਤੇ ਲਾਸਟ ਅਪ੍ਰੈਲ 'ਚ ਮੈਂ ਇੱਥੇ ਮੈਨੇਜਰ ਦੀ ਸੇਵਾ ਸੰਭਾਲੀ ਹੈ ਸਕੂਲ 'ਚ। ਸਰ, ਆਪ ਜੀ ਦੀ ਕੀ ਡੈਜੀਨੇਸ਼ਨ ਇੱਥੇ? ਮੈਂ ਮੈਨੇਜਰ ਹੈਗਾ ਸਕੂਲ ਦਾ। ਸਰ, ਸਕੂਲ ਕਦੋਂ ਬਣਿਆ ਆਪ ਜੀ ਦਾ? ਇਹ ਸਕੂਲ ਦਾ ਨੀਂਹ ਪੱਥਰ 2000 'ਚ ਰੱਖਿਆ ਗਿਆ ਸੀ 23 ਨਵੰਬਰ ਨੂੰ। ਸਰਦਾਰ ਬਲਬੀਰ ਸਿੰਘ ਜੀ ਜੋ ਚੇਅਰਮੈਨ ਨੇ ਇਸ ਟਾਈਮ ਸਕੂਲ ਦੇ, ਉਹ ਵੀ ਫਾਊਂਡਿੰਗ ਮੈਂਬਰਸ 'ਚੋਂ ਸੀਗੇ। ਸਰਦਾਰ ਅਵਤਾਰ ਸਿੰਘ ਹਿਰ ਜੀ ਜੋ ਉਸ ਟਾਈਮ ਪ੍ਰੈਜ਼ੀਡੈਂਟ ਹੁੰਦੇ ਸੀ TSGMC ਦੇ, ਉਹ ਵੀ ਨਾਲ ਸੀਗੇ। ਸਰਦਾਰ SS ਬਾਜਵਾ ਜੀ, ਹੋਰ ਵੀ ਬਹੁਤ ਸਾਰੇ ਲੋਕ ਸੀਗੇ। ਸਰ, ਕੀ ਸੋਚ ਕੇ ਸਕੂਲ ਦੀ ਨੀਂਹ ਰੱਖੀ ਗਈ ਸੀ? ਕਿਸੇ ਅਗਰ ਤੁਸੀਂ ਕਮਿਊਨਿਟੀ ਨੂੰ ਅੱਗੇ ਵਧਾਉਣਾ ਹੈ ਤਾਂ ਇਕੱਲਾ ਧਰਮ ਦੇ ਨਾਲ ਨਾਲ ਤੁਹਾਨੂੰ ਐਜੂਕੇਸ਼ਨ ਬਹੁਤ ਇੰਪੋਰਟੈਂਟ ਹੈ। ਅਤੇ ਫੋਰਮੋਸਟ ਇਹੀ ਸੀਗਾ ਕਿ ਅਸੀਂ ਆਪਣੇ ਸਿੱਖ ਬੱਚਿਆਂ ਨੂੰ ਇੱਕ ਇਹੋ ਜਿਹਾ ਇੰਸਟੀਟਿਊਸ਼ਨ ਦੇਈਏ, ਇੱਕ ਇਹੋ ਜਿਹਾ ਇੰਸਟੀਟਿਊਸ਼ਨ, ਇੱਕ ਪਲੇਟਫਾਰਮ ਪ੍ਰੋਵਾਈਡ ਕਰਾਈਏ ਜਿਹਦੇ ਨਾਲ ਉਹਨਾਂ ਨੂੰ ਆਪਣਾ ਫਿਊਚਰ ਬਣਾਉਣ 'ਚ ਬਹੁਤ ਹੈਲਪ ਮਿਲੇ। ਸਰ, ਸਕੂਲ ਦੇ ਵਿੱਚ ਕੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ? ਸਕੂਲ 'ਚ ਅੱਜ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇੱਥੇ ਸਕੂਲ ਦੀ ਅਪਰੋਕਸੀਮੇਟਲੀ ਜੋ ਸਟਰੈਂਥ ਹੈਗੀ ਹੈ, ਅਪਰੋਕਸੀਮੇਟਲੀ 2200 ਬੱਚੇ ਇੱਥੇ ਪੜ੍ਹਦੇ ਨੇ, ਔਰ ਇਕੱਲੇ ਸਿੱਖ ਨਹੀਂ, ਇੱਥੇ ਸਾਰੇ ਕਮਿਊਨਿਟੀਜ਼ ਦੇ ਬੱਚੇ ਪੜ੍ਹਦੇ ਨੇ। ਅਸੀਂ ਫੋਕਸ ਦਿੰਦੇ ਹਾਂ ਕਿ ਜੋ ਉਹਨਾਂ ਦਾ ਬੇਸ ਹੈ, ਜਿਵੇਂ ਨਰਸਰੀ ਤੋਂ ਹੀ ਪ੍ਰੋਪਰ ਐਜੂਕੇਸ਼ਨ ਜੋ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਏ। ਸਾਡੇ ਟੀਚਰਸ ਜਿਹੜੇ ਨੇ ਉਹ ਹਾਈਲੀ ਪ੍ਰੋਫੈਸ਼ਨਲ ਨੇ, ਬੱਚਿਆਂ ਨੂੰ ਨਰਸਰੀ ਤੋਂ ਹੀ ਮੂਲ ਮੰਤਰ ਦਾ ਪ੍ਰੈਕਟਿਸ ਕਰਾਇਆ ਜਾਂਦਾ ਹੈ। ਡਿਵਨਿਟੀ ਇੱਕ ਸਬਜੈਕਟ ਹੈਗਾ ਜਿਹਦੇ 'ਚ ਅਸੀਂ ਸਿੱਖੀ ਬਾਰੇ ਪੜ੍ਹਾਉਂਦੇ ਹਾਂ, ਜੋ ਫਸਟ ਤੋਂ ਕਰੀਕੁਲਮ 'ਚ ਆ ਜਾਂਦਾ ਹੈ। ਅਤੇ ਪਰ ਸਟੂਡੈਂਟ ਜੋ ਮਤਲਬ ਪਰ ਟੀਚਰ ਜੋ ਸਟੂਡੈਂਟਸ ਦੀ ਐਵਰੇਜ ਆਉਂਦੀ ਹੈ ਉਹ ਕੋਈ 25 ਬੱਚਿਆਂ ਦੀ ਆਉਂਦੀ ਹੈ, ਸੋ ਦੈਟ ਫੋਕਸ ਕੁਡ ਬੀ ਗਿਵਨ ਔਨ ਈਚ ਐਂਡ ਐਵਰੀ ਚਾਈਲਡ ਪਰਸਨਲੀ। ਸਰ, ਸਿੱਖ ਮੈਨੋਰਟੀ ਔਰ ਸਕੋਲਰਸ਼ਿਪਸ ਦੇ ਸਕੂਲ ਦੇ ਵਿੱਚ ਬੱਚਿਆਂ ਨੂੰ ਕੀ ਬੈਨੀਫਿਟਸ ਨੇ? ਮੈਮ, ਇੱਕ ਤਾਂ ਸਕੀਮ ਹੈਗੀ ਜਿਹਦੇ 'ਚ ਮੈਨੋਰਟੀ ਦੇ ਅੰਦਰ 50% ਟਿਊਸ਼ਨ ਅਸੀਂ ਕੋਈ ਵੀ ਮੈਨੋਰਟੀ ਦਾ ਅਗਰ ਸਟੂਡੈਂਟ ਆਉਂਦਾ ਹੈ, ਬੀ ਇਟ ਕ੍ਰਿਸਚਨ ਬੀ ਇਟ ਮੁਸਲਿਮ, ਸਿੱਖ ਤਾਂ ਚਲੋ ਹੈਗੇ ਨੇ, ਫਿਰ ਜੋ ਵੀ ਗੁਰਦੁਆਰੇ ਸਿੰਘ ਸਭਾ ਦੇ ਗੁਰਦੁਆਰੇ ਦੇ ਸਟਾਫ ਦੇ ਬੱਚੇ ਨੇ ਜੋ ਕੀਰਤਨ ਕਰਦੇ ਨੇ ਭਾਈ ਸਾਹਿਬ ਜਾਂ ਸੇਵਾ, ਉਹਨਾਂ ਦੀ ਟਿਊਸ਼ਨ ਫੀਸ 50% ਤੱਕ ਅਸੀਂ ਰਿਬੇਟ ਉਹਨਾਂ ਨੂੰ ਦਿੰਦੇ ਹਾਂ। ਫਿਰ ਜੋ 84 ਰਾਇਟਸ ਦੇ ਅਫੈਕਟਡ ਲੋਕ ਨੇ ਉਹਨਾਂ ਦੀ ਟਿਊਸ਼ਨ ਫੀਸ ਵੀ ਮਾਫ਼ ਹੁੰਦੀ ਹੈ। ਇਹ ਕੁਛ ਬੈਨੀਫਿਟਸ ਨੇ ਜੋ ਮੈਨੂੰ ਪਤਾ ਨੇ ਜੋ ਮੈਂ ਤੁਹਾਨੂੰ ਦੱਸ ਰਿਹਾ। ਸਰ, ਸਕੂਲ ਦੇ ਵਿੱਚ ਬੱਚਿਆਂ ਨੂੰ ਕੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਹੈਗੀਆਂ ਨੇ ਔਰ ਟੀਚਰਸ ਨੂੰ ਕੀ ਫੈਸਿਲਿਟੀਆਂ ਮਿਲਦੀਆਂ ਸੀਨੀਅਰ ਤੋਂ? ਮੈਮ, ਐਜੂਕੇਸ਼ਨ ਦੇ ਨਾਲ ਨਾਲ ਬਹੁਤ ਵੱਡਾ ਫੋਕਸ ਜਿਹੜਾ ਉਹ ਸਪੋਰਟਸ 'ਤੇ ਦਿੱਤਾ ਜਾਂਦਾ ਸਾਡੇ ਸਕੂਲ ਦੇ ਵਿੱਚ। ਅਤੇ ਸਾਡੇ ਸਕੂਲ ਦੇ ਬੱਚੇ ਜ਼ੋਨਲ ਲੈਵਲ, ਈਵਨ ਨੈਸ਼ਨਲ ਲੈਵਲ ਤੱਕ ਸ਼ੂਟਿੰਗ ਦੇ ਵਿੱਚ ਵੀ ਮੈਡਲਸ ਲੈ ਕੇ ਆਏ ਨੇ। ਤੋ ਨਾਲ ਕਰੀਕੁਲਰ ਐਕਟੀਵਿਟੀਜ਼ ਨੇ, ਹੋਰ ਵੀ ਬਹੁਤ ਸਾਰੇ ਡਿਬੇਟਸ ਚੱਲਦੇ ਰਹਿੰਦੇ ਨੇ, ਐਗਜੀਬਿਸ਼ਨਸ ਚੱਲਦੇ ਨੇ, ਇੱਕ ਓਵਰਆਲ ਗਰੋਥ ਬੱਚੇ ਦੀ ਇੱਥੇ ਹੁੰਦੀ ਹੈ। ਤੁਸੀਂ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ? ਦੇਖੋ, ਮੈਂ ਤਾਂ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜੇ ਸਾਡੇ ਸਕੂਲ ਨੇ, ਇਹ ਸਾਡੀ ਸਿੱਖੀ ਨੂੰ ਪ੍ਰਮੋਟ ਕਰਦੇ ਨੇ, ਅਤੇ ਅੱਜ ਕੱਲ੍ਹ ਬਹੁਤ ਇੰਪੋਰਟੈਂਟ ਹੈ ਸਾਰਿਆਂ ਵਾਸਤੇ, ਬੱਚਿਆਂ, ਜਿਵੇਂ ਕੋਈ ਛੋਟਾ ਬੱਚਾ ਹੈ ਉਹਦੀ ਜੋ ਫਰੇਮਵਰਕ ਅਸੀਂ ਤਿਆਰ ਕਰਨਾ ਹੈ ਬੱਚੇ ਦਾ, ਉਹ ਸਿੱਖੀ ਜਿਹੜੀ ਇਨਕਲਕੇਟ ਕਰਨੀ ਹੈ ਉਹ ਘਰ ਦੇ ਨਾਲ ਨਾਲ ਸਾਡੇ ਸਕੂਲਾਂ 'ਚ ਵੀ ਹੁੰਦੀ ਹੈ। ਅਤੇ ਮੈਂ ਚਾਹੂੰਗਾ ਕਿ ਜਿੰਨੇ ਵੀ ਸਿੱਖ ਫੈਮਿਲੀਜ਼ ਨੇ ਉਹ ਬੱਚਿਆਂ ਨੂੰ ਆਪਣੇ ਇੱਥੇ ਜ਼ਰੂਰ ਐਡਮਿਸ਼ਨ ਦਿਵਾਉਣ।
ਅੱਜ ਅਸੀਂ ਗਲੋਬਲ ਮਿਡਾਸ ਫਾਊਂਡੇਸ਼ਨ ਸਾਡਾ ਖੇਡਦਾ ਪੰਜਾਬ ਵੱਲੋਂ ਆਏ ਹਾਂ ਅਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਔਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਤੁਹਾਡਾ ਇਹ ਬਹੁਤ ਵਧੀਆ ਉਪਰਾਲਾ ਹੈਗਾ, ਮਤਲਬ ਤੁਹਾਡੇ ਨਾਲ ਗੱਲ ਕਰਕੇ ਅਸੀਂ ਆਪਣੇ ਸਕੂਲ ਬਾਰੇ ਦੱਸ ਪਾ ਰਹੇ ਹਾਂ, ਸਾਡੀ ਪੇਰੈਂਟ ਬੋਡੀ ਜੋ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈਗੀ ਹੈ, ਉਹ ਕੀ ਕਿਸ ਤਰੀਕੇ ਨਾਲ ਸਾਨੂੰ ਸਪੋਰਟ ਕਰਦੇ ਨੇ, ਅਸੀਂ ਇਹਦਾ ਜਿਹੜੇ ਬੈਨੀਫਿਟਸ ਨੇ ਅੱਗੇ ਪਾਸ ਔਨ ਕਰਦੇ ਹਾਂ ਉਹਦੇ ਬਾਰੇ ਸੰਗਤ ਨੂੰ ਪਤਾ ਲੱਗੇਗਾ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਮਿਲਦੇ ਹੈਗੇ ਹਾਂ ਬੱਚਿਆਂ ਨੂੰ ਔਰ ਉਹਨਾਂ ਤੋਂ ਜਾਣਦੇ ਹਾਂ ਕਿ ਟੀਚਰ ਉਹਨਾਂ ਨੂੰ ਕਿਸ ਤਰੀਕੇ ਨਾਲ ਪੜ੍ਹਾਉਂਦੇ ਆ ਔਰ ਕਿਸ ਤਰੀਕੇ ਨਾਲ ਸਪੋਰਟ ਕਰਦੇ ਹੈਗੇ ਆ। ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ। ਕਿਹੜੀ ਕਲਾਸ 'ਚ ਹੋ? ਮੈਂ 7th 'ਚ ਹਾਂ। ਕਿੰਨੇ ਟਾਈਮ ਤੋਂ ਸਕੂਲ? ਮੈਂ 5-6 ਸਾਲਾਂ ਤੋਂ ਸਕੂਲ 'ਚ ਹਾਂ। ਟੀਚਰ ਕਿੰਨਾ ਸਪੋਰਟ ਕਰਦੇ ਆ ਸਟੱਡੀ ਵਿੱਚ? ਟੀਚਰ ਬਹੁਤ ਸਪੋਰਟ ਕਰਦੇ ਆ, ਸਾਡੀ ਜਿਹੜੀ ਵੀ ਸਾਨੂੰ ਗਲਤੀ ਹੁੰਦੀ ਆ ਉਹਨਾਂ 'ਚ ਸਾਰੇ ਦੱਸਦੇ ਆ ਸਾਨੂੰ। ਕੀ ਫੈਸਿਲਿਟੀਆਂ ਮਿਲਦੀਆਂ ਆਪ ਜੀ ਨੂੰ ਸਕੂਲ ਵਿੱਚ? ਇਹਾਂ ਬਹੁਤ ਸਾਰੀ ਫੈਸਿਲਿਟੀਜ਼ ਮਿਲਦੀ ਹੈ ਸਪੋਰਟਸ 'ਚ, ਲੈਬਸ 'ਚ, ਇਨ ਸਭ ਵਿੱਚ ਉਹ ਬਹੁਤ ਸਪੋਰਟਸ ਕਰਦੇ ਆ ਟੀਚਰਸ। ਅਤੇ ਆਪ ਜੀ ਨੇ ਇਸ ਸਕੂਲ ਐਡਮਿਸ਼ਨ ਕਿਉਂ ਲਿੱਤਾ? ਸੁਣਿਆ ਸੀ ਸਕੂਲ ਬਾਰੇ ਬਹੁਤ ਅੱਛਾ ਸਕੂਲ ਹੈ, ਇਸ ਲਈ ਲਿੱਤਾ ਸੀ। ਅੱਛਾ, ਕੀ ਸੁਣਿਆ ਸੀ ਸਕੂਲ ਬਾਰੇ? ਸਕੂਲ ਬਾਰੇ ਸੁਣਿਆ ਸੀ ਕਿ ਆਰਟਸ ਬਹੁਤ ਅੱਛੇ ਹੁੰਦੇ ਨੇ, ਹਰ ਚੀਜ਼ ਦੀ ਫੈਸਿਲਿਟੀਜ਼ ਨੇ, ਟੀਚਰ ਬਹੁਤ ਅੱਛਾ ਦਿੰਦੀ ਆ ਆਪਣੀ ਸਪੋਰਟ, ਇਹ ਬਾਰੇ ਸੁਣਿਆ ਸੀ ਅਤੇ ਪਾਪਾ ਨੇ ਐਡਮਿਸ਼ਨ ਦਵਾਇਆ ਐਂਡ ਸਿੱਖ ਦਾ ਸਕੂਲ ਹੈ ਅਤੇ ਇਸ ਕਰਕੇ। ਸਕੂਲ ਦੇ ਵਿੱਚ ਆਪ ਜੀ ਨੂੰ ਟੀਚਰ ਕਿੰਨਾ ਸਪੋਰਟ ਕਰਦੇ ਨੇ ਔਰ ਕੀ ਫੈਸਿਲਿਟੀਆਂ ਮਿਲਦੀਆਂ, ਦੱਸੋ ਬੱਚਾ ਜੀ। ਟੀਚਰ ਆਪਣਾ ਬੈਸਟ ਦਿੰਦੇ ਨੇ ਸਾਨੂੰ ਅਤੇ ਬਹੁਤ ਅੱਛਾ ਸਪੋਰਟ ਕਰਦੇ ਨੇ, ਸਾਰੀ ਮਿਸਟੇਕਸ ਜਿਹੜੀਆਂ ਹੁੰਦੀਆਂ ਉਹ ਦੱਸਦੇ ਨੇ, ਹੈਲਪ ਬਹੁਤ ਜ਼ਿਆਦਾ ਕਰਦੇ ਨੇ। ਸਾਰੇ ਟੀਚਰਸ ਬਹੁਤ ਸਪੋਰਟ ਕਰਦੇ ਨੇ, ਸਾਡੀ ਹਰ ਗੱਲ ਵਿੱਚ ਮਦਦ ਕਰਦੀਆਂ ਨੇ ਅਤੇ ਸਕੂਲ ਵਿੱਚ ਬਹੁਤ ਸਾਰੀ ਫੈਸਿਲਿਟੀਜ਼ ਹੈ, ਆਰਟਸ, ਮਿਊਜ਼ਿਕ, ਸਪੋਰਟਸ, ਗੱਤਕਾ ਵੀ ਹੈ ਅਤੇ ਇਹ ਸਾਰੀ ਵਿੱਚ ਮੈਂ ਭਾਗ ਲੈਂਦੀ ਹਾਂ। ਕੋਵਿਡ ਦੇ ਟਾਈਮ 'ਚ ਟੀਚਰਸ ਨੇ ਕਿੰਨਾ ਆਪ ਜੀ ਨੂੰ ਸਪੋਰਟ ਕੀਤਾ? ਉਹਨਾਂ ਨੇ ਬਹੁਤ ਸਪੋਰਟ ਕੀਤਾ, ਉਹਨਾਂ ਨੇ ਸਾਨੂੰ ਕਿਹਾ ਕਿ ਪੜ੍ਹਾਈ ਨਹੀਂ ਛੋੜਨੀ, ਚੰਗੇ ਆਰਾਮ ਨਾਲ ਪੜ੍ਹਨਾ ਹੈ, ਪੇਪਰ ਵਿੱਚ ਪਾਸ ਹੋਣਾ ਹੈ ਅੱਛੇ ਸੇ। ਸਾਰੀ ਫੈਸਿਲਿਟੀਆਂ ਨੇ ਜਿਵੇਂ ਭੰਗੜਾ, ਸਪੋਰਟਸ ਇਤਿਆਦਿ, ਅਤੇ ਇੱਥੇ ਇੱਕ ਵਰਕਐਕਸ ਦਾ ਵੀ ਹੈ, ਇਸ ਵਿੱਚ ਬੜੇ ਅਲੱਗ ਅਲੱਗ ਟੋਪਿਕਸ ਹਨ ਜਿਵੇਂ ਕਿ ਸਾਇੰਸ, ਜਿਨ੍ਹਾਂ ਨੂੰ ਸਾਇੰਸ ਵਿੱਚ ਇੰਟਰਸਟ, ਸਾਇੰਸ, ਆਰਟ, ਮਿਊਜ਼ਿਕ, ਬਹੁਤ ਸਾਰੀਆਂ ਨੇ। ਤੁਸੀਂ ਕਿਹ 'ਚ ਸਭ ਤੋਂ ਜ਼ਿਆਦਾ ਭਾਗ ਲੈਂਦੇ ਹੋ? ਮੈਂ ਸਾਇੰਸ। ਸਾਇੰਸ 'ਚ ਕੀ ਕਰਦੇ ਹੋ? ਸਾਇੰਸ 'ਚ ਮਾਡਲ ਮੇਕਿੰਗ ਵਗੈਰਾ ਔਰ ਐਕਸਪਲੇਨੇਸ਼ਨ ਵਗੈਰਾ, ਡਿਬੇਟ ਸਾਰੇ। ਮੈਮ ਬਹੁਤ ਸਾਰੀ ਫੈਸਿਲਿਟੀ ਮਿਲਤੀ ਹੈ ਜੈਸੇ ਕਿ ਸਪੋਰਟਸ, ਮਿਊਜ਼ਿਕ, ਡਾਂਸ, ਆਰਟ ਐਂਡ ਕਰਾਫਟ। ਮੈਮ ਹਮਕੋ ਕੁਛ ਵੀ ਡਾਊਟ ਹੋਤਾ ਤੋ ਮੈਮ ਮੈਮਸ ਕੇ ਪਾਸ ਜਾਤੇ ਔਰ ਮੈਮ ਹਮਸੇ ਪੁੱਛਤੀ ਕਿਆ ਡਾਊਟ ਹੈ ਤੋ ਮੈਮ ਕਲੀਅਰਲੀ ਹਮਕੋ ਸਮਝਾਤੇ ਕਿ ਇਹ ਚੀਜ਼ ਹੈ। ਕਿਤਨੀ ਵਾਰ ਬਤਾਤੇ ਹੈ ਟੀਚਰ? ਮੈਮ ਹਮਕੋ ਜਿਤਨੀ ਵਾਰ ਵੀ ਪੁੱਛਣਾ ਹੋ ਮੈਮ ਕਿਤਨੀ ਵਾਰ ਵੀ ਬਤਾ ਦੇਤੀ ਹੈ। ਔਰ ਕਿਆ ਕਿਆ ਫੈਸਿਲਿਟੀਆਂ ਸਕੂਲ ਮੈਂ? ਮੈਮ ਯਹਾਂ ਪੇ ਬਹੁਤ ਸੀ ਫੈਸਿਲਿਟੀਜ਼ ਹੈ, ਜੈਸੇ ਕਿ ਮੈਂ ਪਹਿਲੇ ਜਿਸ ਦਿਨ ਸਕੂਲ ਮੈਂ ਪੜ੍ਹਤੀ ਤੀ ਇਸਮੇ ਇਤਨੀ ਫੈਸਿਲਿਟੀਜ਼ ਨਹੀਂ ਥੀ, ਅਬ ਤੋ ਇਸਮੇ ਬਹੁਤ ਜ਼ਿਆਦਾ ਹੈ, ਜੈਸੇ ਕੰਪਟੀਸ਼ਨਸ ਵੀ ਬਹੁਤ ਜ਼ਿਆਦਾ ਆਤੇ ਹੈ, ਹਮ ਇਸਮੇ ਆਪਣੇ ਭਾਗ ਲੈ ਸਕਤੇ ਹੈ ਔਰ ਮੈਮ ਜੈਸੇ ਆਰਟਸ ਹੈ ਔਰ ਪੇਂਟਿੰਗਸ ਵੀ ਬਣਾ ਸਕਤੇ ਹੈ ਔਰ ਡਾਂਸਿਸ ਹੈ, ਮਿਊਜ਼ਿਕ। ਹਾਂ ਯੈਸ। ਤੋ ਆਪਕੇ ਫਰੈਂਡ ਸਰਕਲ ਕੋ ਵੀ ਆਪਣੇ ਬੋਲਤੇ ਹੋ ਕਿ ਯਹਾਂ ਪੇ ਐਡਮਿਸ਼ਨ ਲੈ ਸਕੂਲ ਮੈਂ? ਯੈਸ ਮੈਮ, ਮੈਂ ਬੋਲਤੀ ਹੂੰ। ਕਿਤਨਾ ਅੱਛਾ ਲੱਗਤਾ ਆਪਕੋ ਯੇ ਸਕੂਲ? ਮੈਮ ਬਹੁਤ ਜ਼ਿਆਦਾ ਅੱਛਾ ਲੱਗਤਾ ਹੈ, ਮੈਂ ਜੋਨ ਸੇ ਪਹਿਲੇ ਸਕੂਲ ਮੈਂ ਪੜ੍ਹਤੀ ਤੀ ਮੈਮ ਉਸਸੇ ਕਈ ਗੁਣਾ ਜ਼ਿਆਦਾ ਅੱਛਾ ਲੱਗਤਾ ਹੈ ਮੁਝੇ ਇਸਮੇ। ਕੀ ਨਾਮ ਹੈ ਆਪ ਜੀ ਦਾ? ਸਿਧਾਰਥ। ਸਿਧਾਰਥ ਕੌਨ ਸੀ ਕਲਾਸ ਮੈਂ ਹੋ? ਮੈਂ 7th। ਕਿਤਨੇ ਟਾਈਮ ਸੇ ਸਕੂਲ ਮੈਂ ਹੋ? ਮੈਮ 7 ਈਅਰ 8 ਈਅਰ। ਬੇਟਾ ਟੀਚਰ ਕਿਤਨਾ ਸਪੋਰਟ ਕਰਤੇ ਹੈ ਪੜ੍ਹਾਨੇ ਮੈਂ? ਕਰਤੀ ਅੱਛੇ। ਮੈਮ ਮੈਮ ਅਗਰ ਡਾਊਟ ਹੋਤਾ ਤਾਂ ਉਹ ਕਲੀਅਰ ਕਰ ਦੇਤੀ ਹੈ। ਸਕੂਲ ਮੈਂ ਕਿਆ ਕਿਆ ਫੈਸਿਲਿਟੀ ਮਿਲਤੀ ਹੈ? ਬਹੁਤ ਸਾਰੀ ਹੈ, ਜੈਸੇ ਵਰਕਐਕਸ, ਸਪੋਰਟਸ, ਡਾਂਸ, ਮਿਊਜ਼ਿਕ, ਆਰਟ ਔਰ ਵੀ ਬਹੁਤ ਸਾਰੀ। ਆਪ ਆਪਣੇ ਫਰੈਂਡ ਸਰਕਲ ਕੋ ਵੀ ਬੋਲਤੇ ਹੋ ਕਿ ਸਕੂਲ ਮੈਂ ਐਡਮਿਸ਼ਨ ਲੇ? ਯੈਸ ਮੈਮ। ਥੈਂਕ ਯੂ ਬੇਟਾ। ਆਹ ਹੁਣ ਅਸੀਂ ਮਿਲਦੇ ਹਾਂ ਇਕਨੋਮਿਕਸ ਦੇ ਟੀਚਰਸ ਨੂੰ ਔਰ ਪੁੱਛਦੇ ਹੈਗੇ ਹਾਂ ਉਹ ਬੱਚਿਆਂ ਨੂੰ ਕਿਸ ਤਰੀਕੇ ਨਾਲ ਕਰਵਾਉਂਦੇ ਆ ਕਲਾਸ ਦੇ ਵਿੱਚ। ਸਤਿ ਸ਼੍ਰੀ ਅਕਾਲ ਮੈਮ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ। ਆਪ ਜੀ ਦਾ ਨਾਮ? ਮੇਰਾ ਨਾਮ ਹੈਗਾ ਰਮਨਪ੍ਰੀਤ ਕੌਰ ਗਿੱਲ ਅਤੇ ਮੈਂ ਇਕਨੋਮਿਕਸ ਪੜ੍ਹਾਉਂਦੀ ਹੈਗੀ ਹਾਂ ਸਕੂਲ 'ਚ। ਮਾਈ ਕੁਆਲੀਫਿਕੇਸ਼ਨਸ ਆਰ ਕਿ ਮੈਂ ਐੱਮ ਏ ਇਕਨੋਮਿਕਸ ਕੀਤੀ ਹੋਈ ਹੈ ਅਤੇ ਨਾਲ ਬੀ ਐੱਡ ਕੀਤੀ ਹੋਈ ਹੈ ਅਤੇ
ਮੈਂ ਸਕੂਲ ਦੀ ਇਨਸੈਪਸ਼ਨ ਜਦ ਤੋਂ ਸਕੂਲ ਬਣਿਆ ਹੈ, ਜਦ ਤੋਂ ਬ੍ਰਾਂਚ ਸ਼ੁਰੂ ਹੋਈ ਹੈ, ਤਦ ਤੋਂ ਮੈਂ ਸਕੂਲ 'ਚ ਕੰਮ ਕਰਦੀ ਪਈ ਹੈਗੀ ਹਾਂ ਅਤੇ ਮੈਂ ਸਕੂਲ ਨੂੰ ਗਰੋ ਹੁੰਦੇ ਹੋਏ ਵੇਖਿਆ ਹੈ, ਮਤਲਬ ਫਰੋਮ ਵੇਅਰ ਇਟ ਸਟਾਰਟਡ, ਸ਼ੁਰੂ ਤੋਂ ਅੱਜ ਤੱਕ ਜਿੱਥੇ ਪਹੁੰਚੇ ਹਾਂ, ਮੈਂ ਮਤਲਬ ਸਕੂਲ ਦੇ ਨਾਲ ਰਹੀ ਹਾਂ ਅਤੇ ਦੈਟਸ ਵਿੱਚ ਆਈ ਥਿੰਕ ਕਿ ਮੇਰੇ ਵਾਸਤੇ ਬਹੁਤ ਇੱਕ ਪ੍ਰਾਊਡ ਫੀਲਿੰਗ ਹੈਗੀ ਉਸ ਦੀ ਕਿ ਆਈ ਬਿਨ ਦੇਅਰ ਸਿੰਸ ਦ ਸਕੂਲ ਬਿਗੈਨ। ਮੈਮ ਆਪ ਜੀ ਕਿਹੜਾ ਸਬਜੈਕਟ ਬੱਚਿਆਂ ਨੂੰ ਕਰਵਾਉਂਦੇ ਹੈਗੇ ਹੋ ਔਰ ਕਿਹੜੀ ਕਿਹੜੀ ਕਲਾਸ ਨੂੰ ਕਰਵਾਉਂਦੇ? ਇਕਨੋਮਿਕਸ ਪੜ੍ਹਾਉਂਦੀ ਹੈਗੀ ਹਾਂ, ਪੀ ਜੀ ਟੀ ਇਕਨੋਮਿਕਸ ਮੇਰੀ ਡੈਜ਼ਿਗਨੇਸ਼ਨ ਹੈਗੀ ਹੈ ਅਤੇ ਆਈ ਐਮ ਟੀਚਿੰਗ ਕਲਾਸਿਸ 11th 11ਵੀਂ ਅਤੇ 12ਵੀਂ ਦੋਨੋਂ ਕਲਾਸਿਸ ਪੜ੍ਹਾਉਂਦੇ। ਬੱਚਿਆਂ ਨੂੰ ਅੱਛੇ ਤੋਂ ਅੱਛਾ ਸਮਝ ਆ ਸਕੇ ਉਹਦੇ ਵਾਸਤੇ ਕੀ ਤੁਸੀਂ ਮੈਥਡ ਯੂਜ਼ ਕਰਦੇ ਹੈਗੇ ਹੋ? ਅੱਜ ਕੱਲ੍ਹ ਦਾ ਇੱਕ ਬਹੁਤ ਵੱਡੀ ਬਲੈਸਿੰਗ ਹੈਗੀ ਹੈ ਕਿ ਸਾਡੇ ਕੋਲ ਥੈਂਕਸ ਟੂ ਮੀਡੀਆ ਸਾਡੇ ਕੋਲ ਪ੍ਰੈਕਟੀਕਲ ਅਪਰੋਚਸ ਬਹੁਤ ਹੈਗੀਆਂ ਨੇ ਅਤੇ ਅਸੀਂ ਬੱਚਿਆਂ ਨੂੰ ਸਭ ਕੁਛ ਇਨਕੋਰਪੋਰੇਟ ਕਰ ਸਕਦੇ ਹਾਂ ਆਪਣੀ ਪੜ੍ਹਾਈ ਦੇ ਅੰਦਰ ਕਿ ਜੋ ਬੁੱਕਸ ਤੋਂ ਪੜ੍ਹਦੇ ਨੇ ਨਾਲ ਦੇ ਨਾਲ ਅੱਜ ਕੱਲ੍ਹ ਪੀ ਪੀ ਟੀਜ਼ ਅਵੇਲੇਬਲ ਹੈਗੀਆਂ ਨੇ ਸਾਡੇ ਕੋਲ ਅਤੇ ਮਤਲਬ ਅਸੀਂ ਇਹਨੂੰ ਔਨਲਾਈਨ ਯੂਟਿਊਬ ਦੇ ਥਰੂ ਬਹੁਤ ਸਾਰੀਆਂ ਚੀਜ਼ਾਂ ਨੇ ਜਿਸ ਦੇ ਥਰੂ ਅਸੀਂ ਬੱਚਿਆਂ ਨੂੰ ਇੱਕ ਕੋਨਸੈਪਟ ਕਲੈਰਿਟੀ ਦੇ ਸਕਦੇ ਹਾਂ ਕਿਉਂਕਿ ਇਕਨੋਮਿਕ ਸਬਜੈਕਟ ਵੀ ਮੇਰੇ ਹਿਸਾਬ ਨਾਲ ਕਾਫੀ ਪ੍ਰੈਕਟੀਕਲ ਸਬਜੈਕਟ ਰਹਿੰਦਾ ਹੈਗਾ ਹੈ। ਜਿਵੇਂ ਸਪੋਜ਼ ਅਸੀਂ ਬੈਂਕਿੰਗ ਬਾਰੇ ਜਾਂ ਮਨੀ ਬਾਰੇ ਕੁਛ ਬੱਚਿਆਂ ਨੂੰ ਦਿਖਾ ਰਹੇ ਹੈਗੇ ਹਾਂ ਅਤੇ ਉਹ ਪ੍ਰੈਕਟੀਕਲੀ ਅਸੀਂ ਚੀਜ਼ ਬੱਚਿਆਂ ਨੂੰ ਬਹੁਤ ਈਜ਼ੀਲੀ ਰਿਲੇਟ ਕਰਕੇ ਸਮਝਾ ਸਕਦੇ ਹਾਂ। ਜਿਵੇਂ ਇੱਕ ਟ੍ਰਿਪ ਬੈਂਕ ਦਾ ਵੀ ਲਗਵਾ ਸਕਦੇ ਹਾਂ ਅਸੀਂ ਕਿ ਚਲੋ ਬੈਂਕ ਜਾਂਦੇ ਹਾਂ ਜਾਂ ਚੈੱਕਬੁੱਕ ਲੈ ਕੇ ਆ ਸਕਦੇ ਹਾਂ ਕਿ ਇਹ ਚੈੱਕਬੁੱਕ ਇਸ ਤਰ੍ਹਾਂ ਹੁੰਦੀ ਹੈ, ਇਸ ਨੂੰ ਇਸ ਤਰ੍ਹਾਂ ਰਾਈਟ ਕੀਤਾ ਜਾ ਸਕਦਾ ਹੈ, ਫੰਕਸ਼ਨਿੰਗ ਕਿਵੇਂ ਹੁੰਦੀ ਹੈ, ਕਿਵੇਂ ਚੈੱਕ ਜਮ੍ਹਾਂ ਹੁੰਦੇ ਨੇ ਅਤੇ ਬਹੁਤ ਬਹੁਤ ਈਜ਼ੀ ਹੈਗਾ ਕਿ ਅਸੀਂ ਕਿਸ ਤਰ੍ਹਾਂ ਬੱਚਿਆਂ ਨੂੰ ਉਸ ਚੀਜ਼ ਬਾਰੇ ਅਸੀਂ ਸਮਝਾ ਸਕਦੇ ਹਾਂ। ਅਤੇ ਥੈਂਕਸ ਟੂ ਅੱਜ ਕੱਲ੍ਹ ਤੋਂ ਸਾਡੇ ਕੋਲ ਜੋ ਅਵੇਲੇਬਿਲਿਟੀ ਹੈਗੀ ਹੈ ਕੰਪਿਊਟਰਸ ਦੀ ਅਤੇ ਸਭ ਚੀਜ਼ਾਂ ਦੀ, ਉਸ ਕਰਕੇ ਬੱਚਿਆਂ ਨੂੰ ਕੋਨਸੈਪਟ ਕਲੈਰਿਟੀ ਦੇਣ ਵਾਸਤੇ ਸਾਡੇ ਵਾਸਤੇ ਬਹੁਤ ਆਸਾਨ ਹੈਗਾ ਅਤੇ ਬੱਚਿਆਂ ਨੂੰ ਸਮਝ ਵੀ ਜ਼ਿਆਦਾ ਅੱਛੀ ਤਰ੍ਹਾਂ ਉਸ ਤਰ੍ਹਾਂ ਆਉਂਦਾ ਹੈਗਾ। ਮੈਮ ਸਕੂਲ ਦੇ ਵਿੱਚ ਔਰ ਕਲਾਸ 'ਚ ਕੀ ਫੈਸਿਲਿਟੀਆਂ ਮਿਲਦੀਆਂ ਬੱਚਿਆਂ ਨੂੰ? ਸਕੂਲ ਵਿੱਚ ਸਾਡੇ ਫੈਸਿਲਿਟੀ ਵਾਈਜ਼ ਵੀ ਹੈਵ ਅ ਹਿਊਜ ਪਲੇਗਰਾਊਂਡ ਸਪੋਰਟਸ ਵਾਸਤੇ ਸਾਨੂੰ, ਮਤਲਬ ਆਮ ਸ਼ੋਰ ਸਪੋਰਟਸ ਟੀਚਰਸ ਤੁਹਾਡੇ ਨਾਲ ਗੱਲ ਕਰਨਗੇ, ਬਹੁਤ ਫੈਸਿਲਿਟੀਜ਼ ਬੱਚਿਆਂ ਨੂੰ, ਬਹੁਤ ਐਕਸਪੋਜ਼ਰ ਹੈਗਾ। ਮਿਊਜ਼ਿਕ ਵਾਸਤੇ ਵੀ ਸਾਡੇ ਕੋਲ ਬਹੁਤ ਐਕਸਪੋਜ਼ਰ ਹੈਗਾ, ਕੋਨਸਟੈਂਟਲੀ ਬੱਚੇ ਕੰਪੀਟੀਸ਼ਨਸ ਵਿੱਚ ਪਾਰਟੀਸਪੇਟ ਕਰਦੇ ਨੇ, ਹਰ ਲੈਵਲ 'ਤੇ ਜਾਂਦੇ ਨੇ। ਕੰਪਿਊਟਰ ਲੈਬ ਸਾਡਾ ਵੈਲ ਐਂਡਾਊਡ ਹੈਗਾ ਹੈ, ਲੈਬਸ ਹੈਗੇ ਨੇ ਸਭ ਤਰ੍ਹਾਂ ਦੇ, ਅਤੇ ਫੈਸਿਲਿਟੀਜ਼ ਵਿੱਚ ਅਸੀਂ ਕਿੱਥੇ ਵੀ ਪਿੱਛੇ ਨਹੀਂ ਹਟਦੇ। ਨਰਸਰੀ ਸੈਗਮੈਂਟ ਵੀ ਸਾਡਾ ਬਹੁਤ ਅੱਛਾ, ਆਮ ਸ਼ੋਰ ਤੁਸੀਂ ਨਰਸਰੀ ਕੋਆਰਡੀਨੇਟਰ ਨਾਲ ਵੀ ਗੱਲ ਕਰੋਗੇ, ਤੁਹਾਨੂੰ ਉਹ ਅਪਰਾਈਜ਼ ਕਰਨਗੇ ਉਸ ਬਾਰੇ। ਅਤੇ ਫੈਸਿਲਿਟੀਜ਼ ਵਾਈਜ਼ ਸਾਡਾ ਸਕੂਲ ਕਿੱਥੇ ਲੈਕ ਨਹੀਂ ਕਰਦਾ ਹੈ, ਬਹੁਤ ਫੈਸਿਲਿਟੀਜ਼ ਹੈਗੀਆਂ ਨੇ ਬੱਚਿਆਂ ਨੂੰ ਗਰੋ ਕਰਨ ਵਾਸਤੇ, ਇੱਕ ਅੱਛਾ ਸਿਟੀਜ਼ਨ ਬਣਨ ਵਾਸਤੇ, ਇੱਕ ਅੱਛਾ ਬੱਚਾ ਬਣਨ ਵਾਸਤੇ, ਸਭ ਕੁਛ ਹੈਗਾ ਸਾਡੇ ਕੋਲ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ ਆਪ ਜੀ ਦਾ ਨਾਮ? ਸੁਰਿੰਦਰ ਕੌਰ। ਮੈਮ ਆਪ ਜੀ ਕਿਹੜਾ ਸਬਜੈਕਟ ਕਰਵਾਉਂਦੇ ਹੋ ਔਰ ਕੀ ਡੈਜ਼ਿਗਨੇਸ਼ਨ ਆਪ ਜੀ ਦੀ? ਹਾਂਜੀ, ਮੈਂ ਤਾਂ ਮੈਥਸ ਕਰਾਉਂਦੀ ਹਾਂ, ਟੀ ਜੀ ਟੀ ਮੈਥਸ ਹੈਗੀ ਹਾਂ ਮੈਂ ਇੱਥੇ, ਔਰ ਪਿਛਲੇ 20 ਸਾਲਾਂ ਤੋਂ ਮੈਂ ਇੱਥੇ ਹੀ ਪੜ੍ਹਾ ਰਹੀ ਹਾਂ। ਆਪ ਜੀ ਦਾ ਜੀ ਆਪ ਜੀ ਦਾ ਬੈਕਗਰਾਊਂਡ ਕੀ ਹੈ? ਮੈਮ ਮੈਂ ਬੀ ਐੱਸ ਸੀ ਬੀ ਐੱਡ ਕੀਤੀ ਹੋਈ ਹੈ, ਹਰਿਆਣਾ ਤੋਂ ਹੈਗੀ ਹਾਂ ਮੈਂ, ਅਤੇ ਕੁਰਕਸ਼ੇਤਰਾ ਯੂਨੀਵਰਸਿਟੀ ਤੋਂ ਮੇਰੀ ਬੀ ਐੱਸ ਸੀ ਔਰ ਬੀ ਐੱਡ ਦੋਨੋਂ ਉੱਥੋਂ ਹੀ ਨੇ। ਮੈਂ 20 ਸਾਲ ਹੋ ਗਏ, ਪਿਛਲੇ 20 ਸਾਲਾਂ ਤੋਂ ਮੈਥਸ ਪੜ੍ਹਾ ਰਹੀ ਹਾਂ ਬੱਚਿਆਂ ਨੂੰ, ਬਹੁਤ ਇੰਟਰਸਟਿੰਗ, ਅੱਛਾ ਪੜ੍ਹਦੇ ਨੇ, ਸਹੀ ਤਰੀਕੇ ਨਾਲ ਰਿਸਪੋਂਸ ਅੱਛਾ ਆਉਂਦਾ, ਔਰ ਐਕਟੀਵਿਟੀਜ਼ ਦੇ ਬੇਸ ਐਕਟੀਵਿਟੀਜ਼ ਕਰਵਾ ਕੇ ਪੜ੍ਹਾਇਆ, ਔਰ ਅੱਛਾ ਫਨ ਗੇਮਸ ਕਰਵਾਉਂਦੇ ਹਾਂ ਤਾਂ ਕਿ ਉਹਨਾਂ ਦਾ ਮੈਥਸ ਵਿੱਚ ਇੰਟਰਸਟ ਕ੍ਰੀਏਟ ਹੋਏ। ਸਟਾਰਟਿੰਗ ਦੀ ਕੁਛ ਕਲਾਸਿਸ ਐਵੇਂ ਕਰੀਦੀਆਂ ਨੇ ਕਿ ਤਾਂ ਕਿ ਉਹਨਾਂ ਨੂੰ ਅੱਛੀ ਤਰ੍ਹਾਂ ਮੈਥਸ ਵਿੱਚ ਇੰਟਰਸਟ ਹੋਏ, ਕਿਉਂਕਿ ਤੁਹਾਨੂੰ ਪਤਾ ਮੈਥਸ ਤੋਂ ਫੋਬੀਆ ਬਹੁਤ ਹੈ ਅੱਜ ਕੱਲ੍ਹ ਬੱਚਿਆਂ ਨੂੰ, ਮੈਥਸ ਤੋਂ ਡਰਦੇ ਬਹੁਤ ਨੇ। ਅਤੇ ਕੀ ਕੀ ਫੈਸਿਲਿਟੀਆਂ ਦਿੰਦੇ ਹੋ ਬੱਚਿਆਂ ਨੂੰ ਔਰ ਪਲੱਸ ਬੱਚਿਆਂ ਨੂੰ ਕਿਸ ਤਰੀਕੇ ਨਾਲ ਪੜ੍ਹਾਉਂਦੇ ਹੋ ਕਿ ਬੱਚਿਆਂ ਨੂੰ ਅੱਛੇ ਤੋਂ ਅੱਛਾ ਸਮਝ ਆ ਸਕੇ, ਉਹਦੇ ਵਿੱਚ ਕੀ ਤੁਸੀਂ ਮੈਥਡ ਉਪਯੋਗ ਕਰਦੇ ਹੈਗੇ ਹੋ? ਨਾਲ ਪੜ੍ਹਾਉਂਦੇ ਹਾਂ, ਕੁਛ ਚੀਜ਼ਾਂ ਐਵੇਂ ਹੁੰਦੀਆਂ ਜਿਹੜੀਆਂ ਗੇਮਸ ਨਾਲ ਵੀ ਸਿਖਾ ਸਕਦੇ ਹਾਂ ਅਸੀਂ ਉਹਨਾਂ ਨੂੰ, ਗੇਮਸ ਬਣਾ ਕੇ ਬੱਚੇ ਖੁਦ ਆਪਣੀ ਗੇਮਸ ਵੀ ਕ੍ਰੀਏਟ ਕਰਕੇ ਲਿਆਉਂਦੇ ਨੇ, ਪਜ਼ਲਸ ਲਿਆਉਂਦੇ ਨੇ, ਅਤੇ ਉਹਨਾਂ ਦਾ ਇੰਟਰਸਟ ਕ੍ਰੀਏਟ ਹੁੰਦਾ ਉਹਦੇ ਨਾਲ ਜ਼ਿਆਦਾ। ਕਿਹੜੀ ਕਲਾਸ ਨੂੰ ਪੜ੍ਹਾਉਂਦੇ ਮੈਮ? 9th ਔਰ 10th ਹੈ ਇਸ ਟਾਈਮ 'ਤੇ ਮੇਰੇ ਕੋਲ, ਉਸ ਤੋਂ ਪਹਿਲੇ ਮੈਂ ਮਿਡਲ ਵੀ ਪੜ੍ਹਾਈ ਹੋਈ ਹੈ, ਔਰ ਬੱਚੇ ਮਤਲਬ ਐਕਟੀਵਿਟੀਜ਼ ਨਾਲ ਉਹਨਾਂ ਨੂੰ ਕਰਾਓ ਨਾ ਅਤੇ ਉਹਨਾਂ ਨੂੰ ਫਿਰ ਅੱਛਾ ਲੱਗਦਾ ਹੈ ਇਹ ਸਬਜੈਕਟ। ਮੈਮ ਆਪ ਜੀ ਦਾ ਨਾਮ? ਸਾਰਿਕਾ ਕੌਰ ਕੁਕਰੇਚਾ। ਮੈਮ ਆਪ ਜੀ ਦਾ ਬੈਕਗਰਾਊਂਡ ਕੀ ਹੈ? ਡਾਕਟਰ ਫੈਮਿਲੀ ਸੇ ਹੂੰ ਮੈਮ, ਮੈਂ ਆਲ ਦ ਫੈਮਿਲੀ ਮੈਂਬਰਸ ਆਰ ਡਾਕਟਰ ਐਕਸੈਪਟ ਮੀ, ਤਭੀ ਮੈਂ ਸਾਇੰਸ ਆਪਟ ਕਰ ਲਈ ਥੀ ਮੈਮ, ਆਪਸ਼ਨ ਥਾ ਨਹੀਂ, ਡਾਕਟਰ ਬਣ ਨਹੀਂ ਪਾਈ ਤੋ ਸਾਇੰਸ ਪੜ੍ਹਾਉਣਾ ਸ਼ੁਰੂ ਕਰ ਦਿਆ। ਮੈਮ ਕਿੰਨੇ ਟਾਈਮ ਤੋਂ ਆਪ ਜੀ ਇੱਥੇ ਹੋ? ਜੀ 20 ਈਅਰਸ ਹੋ ਗਏ ਹਾਂ, 20 ਈਅਰਸ ਸੇ ਸਾਇੰਸ ਪੜ੍ਹਾ ਰਹੀ ਹੂੰ ਮਿਡਲ ਸੈਗਮੈਂਟ ਮੈਂ। ਮੈਮ ਜਿਸ ਤਰ੍ਹਾਂ ਆਪ ਬਹੁਤ ਪੁਰਾਣੇ ਟੀਚਰ ਹੋ ਔਰ ਕਿਸ ਤਰੀਕੇ ਨਾਲ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਅੱਛਾ ਸਮਝ ਆ ਸਕੇ ਅਤੇ ਉਹਦੇ ਵਾਸਤੇ ਤੁਸੀਂ ਕੀ ਮੈਥਡ ਯੂਜ਼ ਕਰਦੇ ਹੈਗੇ? ਮੈਮ ਐਕਚੁਅਲੀ ਹਮਾਰਾ ਸਾਇੰਸ ਐਸਾ ਸਾ ਸਬਜੈਕਟ ਹੈ ਜੋ ਅਸੀਂ ਕਲੋਜ਼ ਕਲਾਸਰੂਮ ਵਿੱਚ ਨਹੀਂ ਪੜ੍ਹਾ ਸਕਦੇ, ਬੱਚਿਆਂ ਨੂੰ ਬਾਹਰ ਨਿਕਾਲਣਾ ਹੀ ਪੈਂਦਾ। ਜੈਸੇ ਹਮਾਰੇ ਕੁਛ ਚੈਪਟਰਸ ਹੋਤੇ ਹੈ ਜੋ ਪਲਾਂਟ
बच्चे जो मेरी ये सोच है मैम कि जब बच्चा देखेगा तो उसके दिमाग में वो चीज़ बहुत टाइम तक रहती है, कुछ ईयर्स तक भी रहती है। जो मेरी मैम ने मुझे सिखाया साइंस में वो मुझे अभी भी मेमोरी में है, लेकिन जो क्लासरूम में हम कराएंगे बुकिश नॉलेज वो बच्चों को इतना गेन नहीं करती। तो हम लोग एक्सप्लोर कराते हैं लैब्स में, बाहर बच्चों को लेकर जाते हैं ताकि वो जितना साइंस अच्छे से समझ सके देख के एनवायरनमेंट में उतना सीखेंगे। आपको कैसे समझ में आता है कि बच्चों को समझ में आया है या नहीं आया, तो उसको किस तरीके से या फिर बच्चों से आप पूछ के करवाते हो? मैम जैसे मैंने लीफ के बारे में बताया, मैंने पत्ता तोड़ा, बच्चों को दिखाई इतनी वेन्स हैं, ये विनेशन ऐसी होती है, फिर मैंने रूट निकाल के दिखाई तो बच्चों को क्लियर हो जाता है कि ये पार्ट सी रूट का है, ये फ्लावर का पार्ट है। और लैब में जैसे मैं एग्जाम्पल देती हूँ, एसिड बेस का हमारा कोई चैप्टर है, जब तक मैं नहीं बताऊँगी कि इंडिकेटर डाल के ऐसे दस लिया बच्चियाँ कि देखो कलर चेंज हो गया है, तो बच्चों फिर वो करते भी हैं तो उनको पता लग जाता है कि हाँ ये एक्सपेरिमेंट ऐसे करना है। मैम आप अपनी क्लास में बच्चों को क्या क्या फैसिलिटियाँ देते हैं साइंस में? मैम हमारा तो लैब ही लेके जाते हैं हम लोग या बाहर एक्सप्लोर करते हैं, और कुछ जैसे चैप्टर है प्लैनेट्स का तो बच्चे ही सोलर सिस्टम बन जाते हैं, अलग अलग प्लैनेट्स के नाम बना के बच्चों को उसी क्लास में करा देते हैं हम लोग। मैम कौन कौन सी क्लास को आप स्टडी करवा रहे हैं साइंस पढ़ा रहे हैं? मैम मैं 6th, 7th, 8th एंड 9th। सत श्री अकाल मैम। सत श्री अकाल मैम। मैम आप जी का नाम? मिसेस रजिंदर। मैम आप जी की डेजिनेशन की है? पीजीटी पॉलिटिकल साइंस। मैम की बैकग्राउंड है आप जी का? आई एम एमए पॉलिटिकल साइंस अलोंग विद बीएड, बीएड किया मैं, और अपने स्कूल नाल जीएचपीएस नाल मैनू 20 साल हो गए जुड़े, बच्चों का ध्यान रखते हुए। मैम केड़ी केड़ी क्लास नु करांदे हो तुसी? मैम मैं क्लास 10वीं 11वीं 12वीं नु पढ़ानी हूँ। मैम कितने साल हो गए आप जी ने इत्थे? इत्थे इस जीएचपीएस विच मैनू हो गए ने 15 साल हो गए ने मैम। मैम क्लास दे विच बच्चे नू की फैसिलिटीयां दिंदे हो अपने सब्जेक्ट दे रिकॉर्डिंग? मैम देखो क्लास विच फैसिलिटी मैं तुहानू बोलिया कि एक साडा बहुत अच्छा सिस्टम है रीकैपिचुलेशन, जो पढ़ाने हां असीं उहनू पहले रीकैपिचुलेट करदे हां, बच्चों को पूछते हाँ कि तू तुहानू आंदा है, फिर साढ़े स्कूल क्लास विच स्कूल विच कई जगह तुहाडा प्रोजेक्टर्स ने असी प्रोजेक्टर्स तो बच्चों स्लाइड्स दिखाने, फिर उहदे नाल असी बच्चों ब्लैकबोर्ड के उत्ते क्लैरिटी देने, साढ़े वास्ते एक बहुत बड़ा टूल है, एक हथियार है जिस माध्यम से साडा बच्चा क्लैरिटी नाल वो समझ आता है, और उन्होंने और टच वुड साडा बहुत अच्छा रिजल्ट रहा है हमेशा। सत श्री अकाल मैम। सत श्री अकाल जी। मैम आप जी का नाम? हरविंदर कौर। मैम आप जी का बैकग्राउंड? मैं कमर्शियल आर्ट की हुई है, उस तो बाद मैं एडवरटाइजिंग एजेंसी चुकी किया, और उस तो बाद मैं खुद अपना 10 ईयर्स तक मैं अपना स्टूडियो रन किया, फिर यह सोचा कि जो सीखे वो बच्चों सिखा दा, इस करके मैं फिर टीचिंग आ गई। की डेजिनेशन है आप जी की? टीजीटी। और बच्चों की करवाते हो और कितने टाइम तो इतने हो? मैं 21 साल हो गए मैंने इतने करते हुए, और बच्चों जो भी मैं खुद सीखे उन्होंने अगे फ्यूचर भी आर्ट आर्टिच की अगे स्कोप की है उसके अकॉर्डिंग, हर बच्चे का अलग अलग टैलेंट होता, कोई कार्टूनिस्ट अच्छा बन सकता है, कोई विजुअलाइजेशन अच्छी होंगी, किसी की फैशन डिजाइनिंग ज़्यादा टैलेंट होता, तो उस अकॉर्डिंग बच्चे का जिस तरह समझ लगता है कि टैलेंट है उस ही उन्होंने कोशिश करनी है कि उन्होंने इंप्रूव करा ताकि वो अगे फ्यूचर उस लाइन जा सके और अपने पोर्टफोलियो रेडी कर सके। अच्छे तो अच्छे बच्चे आर्ट सिखाने वास्ते की मैथड अपनाते हो क्लास के? बच्चे पहले तो बच्चों मैं इमेजिनेशन वास्ते करने कि टॉपिक दिता वो अकॉर्डिंग उन्होंने इमेजिनेशन की उस कितनी इंप्रूवमेंट वो कर सकते हैं, उद्दे होर की इमेजिन करते उन्होंने भी की तुम देख सकते हो, तो उस हिसाब नड करते हैं अपनी आर्ट, और उन्होंने जिमें स्केच बनाते हैं कोई भी, तो किस तरह इंप्रूवमेंट हो सकती है, और कई पोर्ट्रेट बहुत अच्छे बनाते हैं तो पोर्ट्रेट चारकोल यूज़ करना है या शेडिंग किमें करनी है वो सारी चीज़ें मैं उन्होंने हल कर दिखाओगे कि बच्चे ने किस तरीके की आर्ट की हुई है और कितने सकते हैं? हाँ जी जानते ये सारी उन्होंने बनाए ने ये सारे, हाँ सर स्टूडेंट्स है एक पेंटिंग जी है ये भी बच्चों ने बनाई सी, असी लोगों ने स्टेज पर बैठ के अपनी बनाई है पेंटिंग मिलकर। सत श्री अकाल मैम। सत श्री अकाल। मैम आप जी का नाम? मेरा नाम करमजीत है, तो मैं चाहवागी कि गुरु साहबाना के नाम के इस अदारिया के सब तो पहले अपने इंट्रोडक्शन वजो मैं गुरु साहबाना वालों बख्शी फतेह का जवाब फतेह दिया। वाहेगुरू जी का खालसा वाहेगुरू जी की फतेह। वाहेगुरू जी का खालसा वाहेगुरू जी की फतेह। मैम आप जी का बैकग्राउंड? मैं इत्थे लगभग 20 सालों तो पंजाबी ते डिविनिटी पढ़ा रही हाँ, और मैं गुरमत दे नाल ज्ञानी दी भी सिक्ख्या लई है, तो बच्चों इत्थे पंजाबी दे नाल नाल गुरमत सिक्ख्या भी असी देंदे हाँ, और बड़ा वधिया लगता है बाला प्रीतम
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਇਹਨਾਂ ਅਦਾਰਿਆਂ ਦੇ ਵਿੱਚ ਪੜ੍ਹਾਉਣ ਲੱਗਿਆਂ ਅਧਿਆਪਕ ਹੋਣ ਦੇ ਨਾਤੇ ਜਿੱਥੇ ਮੈਨੂੰ ਲੱਗਦਾ ਕਿ ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ, ਮੈਨੂੰ ਲੱਗਦਾ ਹੈ ਉਸ ਤੋਂ ਵੀ ਜ਼ਿਆਦਾ ਅਸੀਂ ਇੱਥੇ ਬਹੁਤ ਕੁਝ ਸਿੱਖ ਕੇ ਜਾਂਦੇ ਹਾਂ। ਅਤੇ ਜਿੱਦਾਂ ਬੱਚਿਆਂ ਦੀ ਜਿੱਥੇ ਤੱਕ ਗੱਲ ਹੈ, ਅਸੀਂ ਉਹਨਾਂ ਨੂੰ ਪੰਜਾਬੀ ਦੇ ਨਾਲ ਨਾਲ, ਜਿਹੜੀ ਸਾਡੀ ਮਾਂ ਬੋਲੀ ਹੈ, ਪੰਜਾਬੀ ਦੇ ਨਾਲ ਨਾਲ ਗੁਰਮਤਿ ਸਿੱਖਿਆ ਦਿੰਦੇ ਹਾਂ। ਗੁਰਮਤਿ ਸਿੱਖਿਆ ਦੇ ਵਿੱਚ ਜਦੋਂ ਸਾਡੇ ਅਦਾਰਿਆਂ ਦੇ ਵਿੱਚ ਗੁਰਪੁਰਬ ਮਨਾਏ ਜਾਂਦੇ ਹਨ, ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਦੇ, ਅਤੇ ਉਸ ਸਮੇਂ ਬੱਚਿਆਂ ਦੀ ਪਰਫੋਰਮੈਂਸ ਜਿਹੜੀ ਹੈ ਉਹ ਵੇਖਣ ਵਾਲੀ ਹੁੰਦੀ ਹੈ। ਬੱਚੇ ਬਹੁਤ ਹੀ ਸੋਹਣਾ ਕੀਰਤਨ ਕਰਦੇ ਹਨ, ਗੁਰੂ ਸਾਹਿਬਾਨਾਂ ਦੇ ਲੜ ਲੱਗਦੇ ਹਨ। ਸਾਡਾ ਰਿਕਾਰਡ ਹੈ, ਨਰਸਰੀ ਜਮਾਤ ਦੇ ਬੱਚੇ ਵੀ ਅਰਦਾਸ ਕਰਦੇ ਹਨ, ਹੁਕਮਨਾਮਾ ਲੈਂਦੇ ਹਨ। ਸਹਿਜ ਪਾਠ ਦੀ ਲੜੀ ਜਿਹੜੀ ਹੈ ਉਹ ਸਾਡੀ ਚੱਲਦੀ ਰਹਿੰਦੀ ਹੈ, ਔਰ ਇੱਕ ਪਾਠ ਅਸੀਂ ਇੱਕ ਸੰਪੂਰਨ ਕਰਦੇ ਹਾਂ, ਨਾਲ ਦੇ ਨਾਲ ਅਸੀਂ ਦੂਸਰਾ ਪਾਠ ਰੱਖ ਦਿੰਦੇ ਹਾਂ। ਸਹਿਜ ਪਾਠ ਦੀ ਲੜੀ ਹੈ, ਚੱਲਦੀ ਰਹਿੰਦੀ ਹੈ, ਔਰ ਇਸ ਦੇ ਵਿੱਚ ਅਧਿਆਪਕਾਂ ਦੇ ਨਾਲ ਨਾਲ ਬੱਚੇ ਵੀ ਆਪਣਾ ਪੂਰਾ ਯੋਗਦਾਨ ਪਾਉਂਦੇ ਹਨ, ਔਰ ਬਹੁਤ ਹੀ ਸ਼ੁੱਧ ਬਾਣੀ ਦਾ ਉਚਾਰਨ ਜਿਹੜੇ ਹਨ ਉਹ ਕਰਦੇ ਹਨ। ਮੈਮ, ਬਾਣੀ ਬੱਚਿਆਂ ਨੂੰ ਚੰਗੇ ਤੋਂ ਚੰਗੀ ਤਰ੍ਹਾਂ ਸਮਝ ਆ ਸਕੇ ਉਹਦੇ ਵਾਸਤੇ ਤੁਸੀਂ ਕਿਸ ਤਰੀਕੇ ਨਾਲ ਬੱਚਿਆਂ ਨੂੰ ਸਮਝਾਉਂਦੇ ਹੈਗੇ? ਅਸੀਂ ਖਾਸ ਕਰਕੇ ਜਦੋਂ, ਖਾਸ ਕਰ ਇਹਨਾਂ ਦਿਨਾਂ ਦੇ ਵਿੱਚ ਵੀ, ਜਦੋਂ ਬੱਚੇ ਆਪਣੇ ਐਗਜ਼ਾਮ ਦੇ ਚੁੱਕੇ ਹਨ, ਸਾਡੇ ਸਪੈਸ਼ਲੀ ਗੁਰਮਤ ਦੀ ਸਿੱਖਿਆ ਹਾਸਲ ਕਰਨ ਲਈ ਬੱਚੇ ਸਕੂਲ ਵਿੱਚ ਆ ਰਹੇ ਹਨ, ਜਿੱਥੇ ਅਸੀਂ ਬੱਚਿਆਂ ਨੂੰ ਨੌਵੇਂ ਮਹੱਲੇ ਦੇ ਸਲੋਕ ਲਈ ਟ੍ਰੇਨ ਕਰ ਰਹੇ ਹਾਂ, ਨਾਲ ਹੀ ਗੁਰਮਤ ਦੇ ਜਪਜੀ ਸਾਹਿਬ ਦੀ ਬਾਣੀ ਦੀ ਵਿਆਖਿਆ, ਜਪਜੀ ਸਾਹਿਬ ਦਾ ਪਾਠ ਤਾਂ ਬੱਚੇ ਕਰ ਸਕਦੇ ਨੇ, ਨਾਲ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੇਕਰ ਬੱਚੇ ਉਸਨੂੰ ਸਮਝ ਕੇ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਹੈ, ਉਸ ਬਾਣੀ ਨੂੰ ਸਮਝਣ ਵੀ ਅਤੇ ਫਿਰ ਪਾਠ ਕਰਨ, ਉਸਦਾ ਇੱਕ ਅਲੱਗ ਹੀ ਸਵਾਦ ਆਉਂਦਾ ਹੈ, ਇੱਕ ਅਲੱਗ ਹੀ ਆਨੰਦ ਹੈ ਉਸ ਬਾਣੀ ਦਾ। ਸੋ ਅਸੀਂ ਇਹ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਬਾਣੀ ਦੇ ਉਚਾਰਨ ਦੇ ਨਾਲ ਨਾਲ ਬੱਚਿਆਂ ਨੂੰ ਉਸ ਬਾਣੀ ਦੇ ਮਤਲਬ ਤੋਂ ਵੀ ਜਾਣੂ ਕਰਵਾਈਏ, ਔਰ ਇਹ ਸਾਡਾ ਟੀਚਰ ਰਹਿੰਦਾ ਹੈ, ਔਰ ਅਸੀਂ ਇਸ ਦੇ ਲਈ ਜੀ ਤੋੜ ਕੋਸ਼ਿਸ਼ ਕਰਦੇ ਹਾਂ ਸਮੇਂ ਸਮੇਂ 'ਤੇ। ਨਾਲ ਜਿੱਦਾਂ ਸਾਡੇ ਸਕੂਲ ਵਿੱਚ ਕਈ ਐਸੇ ਵੀ ਬੱਚੇ ਆਉਂਦੇ ਹਨ ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹਨਾਂ ਦੇ ਨਾਲ ਅਸੀਂ ਕਿਸ ਤਰ੍ਹਾਂ ਪੰਜਾਬੀ ਨਾਲ ਪੰਜਾਬੀ ਨੂੰ ਸਿਖਾਉਣਾ ਹੈ, ਸ਼ੁਰੂ ਤੋਂ ਅਸੀਂ ਕਿ ਉਹਨਾਂ ਨੂੰ ਇੱਕ ਭਾਰ ਨਾ ਲੱਗੇ ਪੰਜਾਬੀ, ਅਸੀਂ ਉਹਨਾਂ ਦੇ ਨਾਲ ਬੜੀ ਫਨ ਐਕਟੀਵਿਟੀਜ਼ ਕਰਦੇ ਹਾਂ, ਐਸੇ ਤਰੀਕੇ ਦੇ ਨਾਲ ਪੰਜਾਬੀ ਸਿਖਾਉਂਦੇ ਹਾਂ ਕਿ ਉਹਨਾਂ ਨੂੰ ਪੰਜਾਬੀ ਅੱਛੀ ਲੱਗਣ ਲੱਗ ਜਾਂਦੀ ਹੈ, ਫਿਰ ਉਹ ਪੰਜਾਬੀ ਤੋਂ ਦੂਰ ਨਹੀਂ ਭੱਜਦੇ, ਉਹ ਹੋਰ ਚਾਅ ਦੇ ਨਾਲ ਸਿੱਖਦੇ ਨੇ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਮੈਮ। ਮੈਮ ਆਪ ਜੀ ਦਾ ਨਾਮ? ਮੇਰਾ ਨਾਮ ਗੁਰਲੀਨ ਕੌਰ ਹੈ ਮੈਮ। ਮੈਮ ਆਪ ਜੀ ਦਾ ਬੈਕਗਰਾਊਂਡ? ਮੈਮ ਮੈਂ MSc ਚਾਈਲਡ ਡਿਵੈਲਪਮੈਂਟ 'ਚ ਕੀਤੀ ਹੋਈ ਹੈ ਦਿੱਲੀ ਯੂਨੀਵਰਸਿਟੀ ਤੋਂ, ਉਹਦੇ ਬਾਅਦ ਮੈਂ BEd ਕੀਤੀ ਸੀ, ਅਤੇ ਇਹੀ ਕੁਆਲੀਫਿਕੇਸ਼ਨਸ ਹੈਗੀਆਂ ਨੇ ਜਿਹੜੀ ਮੈਂ 17 ਸਾਲ ਤੋਂ ਇੱਥੇ ਪੜ੍ਹਾ ਰਹੀ ਹਾਂ ਹਰਗੋਬਿੰਦ ਇਨਕਲੇਵ 'ਚ। ਅਤੇ ਨਰਸਰੀ ਕੋਆਰਡੀਨੇਸ਼ਨ ਦੇ ਨਾਲ ਨਾਲ ਮੈਂ ਸਾਇੰਸ ਵੀ ਲੈਂਦੀ ਹਾਂ ਅਤੇ ਐਨਵਾਇਰਮੈਂਟਲ ਸਾਇੰਸ ਵੀ ਲੈਂਦੀ ਹਾਂ ਪ੍ਰਾਇਮਰੀ ਔਰ ਮਿਡਲ ਕਲਾਸਿਸ 'ਚ। ਮੈਮ ਮੈਮ ਆਲ ਸਬਜੈਕਟ ਪੜ੍ਹਾਉਂਦੇ ਹੋ ਬੱਚਿਆਂ ਨੂੰ, ਔਰ ਕੀ ਐਕਟੀਵਿਟੀ ਕਰਵਾਉਂਦੇ ਹੋ ਕਲਾਸ 'ਚ? ਮੈਮ ਬੇਸਿਕਲੀ ਅਗਰ ਅਸੀਂ ਆਪਣੀ ਨਰਸਰੀ ਸੈਗਮੈਂਟ ਦੀ ਗੱਲ ਕਰੀਏ ਤਾਂ ਸਾਡਾ ਮੇਨ ਜਿਹੜਾ ਮੇਨ ਏਮ ਹੁੰਦਾ, ਮੇਨ ਜਿਹੜਾ ਮੁੱਦਾ ਹੁੰਦਾ ਸਾਡਾ, ਕਿ ਬੱਚੇ ਇੱਥੇ ਖੁਸ਼ ਹਨ। ਠੀਕ ਹੈ, ਸਭ ਤੋਂ ਪਹਿਲਾਂ ਹੀ ਹੁੰਦਾ ਕਿ ਬੱਚੇ ਸਮਾਈਲ ਲੈ ਕੇ ਇੱਕ ਫੇਸ 'ਤੇ ਆਉਣ, ਇੱਕ ਹਸੀ ਖੁਸ਼ੀ ਇੱਧਰ ਆਉਣ, ਔਰ ਪੇਰੈਂਟ ਨੂੰ ਵੀ ਇੱਕ ਟਰੱਸਟ ਹੋਏ ਕਿ ਅਗਰ ਮੈਂ ਆਪਣਾ ਬੱਚਾ ਇੱਥੇ ਛੋੜ ਕੇ ਜਾ ਰਿਹਾ ਹਾਂ ਤਾਂ ਉਹ ਸੇਫ ਰਹੇਗਾ, ਬਿਲਕੁਲ ਸੁਰੱਖਿਅਤ ਹੋਏਗਾ ਟੀਚਰ ਦੇ ਹੱਥ 'ਚ, ਬਿਲਕੁਲ ਚਾਈਲਡ ਫਰੈਂਡਲੀ ਐਟਮੋਸਫੇਅਰ ਹੈ। ਮੈਮ ਅਗਰ ਤੁਸੀਂ ਸਾਡੀ ਕਲਾਸਿਸ ਵਿਜ਼ਿਟ ਕਰੋ, ਦੇ ਆਰ ਵੈਰੀ ਚਾਈਲਡ ਫਰੈਂਡਲੀ, ਚਾਈਲਡ ਸੇਫ, ਓਕੇ, ਐਂਡ ਡਿਫਰੈਂਟ ਡਿਫਰੈਂਟ ਅਲੱਗ ਅਲੱਗ ਜੋ ਵੀ ਅਸੀਂ ਐਕਟੀਵਿਟੀਜ਼ ਕਲਾਸ 'ਚ ਕਰਨੇ ਹੈਗੇ ਆ ਉਹ ਸਭ ਬੱਚੇ ਦੀ ਏਜ ਗਰੁੱਪ ਦੇ ਹਿਸਾਬ ਨਾਲ ਡਿਜ਼ਾਈਨ ਕੀਤੀ ਜਾਂਦੀਆਂ ਨੇ। ਅਗਰ ਉਹ ਕਲੇ ਮਾਡਲਿੰਗ ਹੈ, ਆਰਟ ਐਂਡ ਕਰਾਫਟ ਹੈ, ਗੁਰਦੁਆਰੇ 'ਚ ਜਾ ਕੇ ਸ਼ਬਦ ਸਿੱਖਣਾ ਹੈਗਾ ਹੈ, ਪਲੇਗਰਾਊਂਡ 'ਚ ਐਕਟੀਵਿਟੀਜ਼ ਨੇ, ਤਾਂ ਸਭ ਅਲੱਗ ਅਲੱਗ ਤਰੀਕੇ ਨਾਲ ਮੈਮ ਏਜ ਗਰੁੱਪ ਦੇ ਹਿਸਾਬ ਨਾਲ ਡਿਜ਼ਾਈਨ ਹੁੰਦੀ ਹੈ। ਉਸ ਐਕਟੀਵਿਟੀ ਪਲਾਨਰ ਨੂੰ ਫਿਰ ਅਸੀਂ ਆਪਣੀ ਕਲਾਸਰੂਮ 'ਚ ਫੋਲੋ ਕਰਦੇ ਹਾਂ ਅਤੇ ਰੈਗੂਲਰ ਅਪਡੇਟਸ ਧੀਰੇ ਧੀਰੇ ਹਰ ਪੇਰੈਂਟ ਨੂੰ ਦਿੰਦੇ ਹਾਂ ਤਾਂ ਕਿ ਉਹ ਸਾਡੇ ਕੰਟੈਕਟ 'ਚ ਰਹਿਣ, ਕਿਉਂਕਿ ਇਹ ਏਜ ਐਸੀ ਹੈ ਕਿ ਸਾਡੇ ਕੋਲ ਛੋਟੇ ਬੱਚੇ ਆ ਰਹੇ ਨੇ, ਉਹ ਕਮਿਊਨੀਕੇਟ ਕਰਕੇ ਕਾਰ ਨਹੀਂ ਦੱਸ ਸਕਦੇ, ਐਕਸਪ੍ਰੈਸ ਨਹੀਂ ਕਰ ਸਕਦੇ, ਅਤੇ ਸਾਡਾ ਇੱਥੇ ਕੰਮ ਹੁੰਦਾ ਹੈ ਕਿ ਇੱਕ ਕਮਿਊਨੀਕੇਸ਼ਨ ਬਣਾ ਰਹੇ ਟੀਚਰ ਔਰ ਪੇਰੈਂਟ ਦੇ ਵਿੱਚ। ਉਹ ਕਿਵੇਂ ਬਣਿਆ ਰਹੇਗਾ? ਜਦ ਅਸੀਂ ਰੈਗੂਲਰ ਅਪਡੇਟ ਦਿੰਦੇ ਰਹਾਂਗੇ ਪੇਰੈਂਟਸ ਨੂੰ ਕਿ ਅੱਜ ਅਸੀਂ ਇਹ ਕਰਾਇਆ, ਰੈਗੂਲਰ ਅਪਡੇਟਸ ਜਾਣਗੇ, ਪਿਕਚਰਸ ਜਾਣਗੀਆਂ, ਅਤੇ ਇੱਕ ਕਮਿਊਨੀਕੇਸ਼ਨ ਰਹਿੰਦਾ ਹੈ, ਅਤੇ ਉਹਦੇ ਨਾਲ ਜੋ ਵੀ ਸਾਨੂੰ ਪ੍ਰੋਬਲਮ ਆਉਂਦੀ ਹੈ ਪੇਰੈਂਟਸ ਦੇ ਥਰੂ ਜਾਂ ਬੱਚਾ ਕੁਛ ਵੀ ਫੇਸ ਕਰਦਾ, ਉਹ ਫਟਾਫਟ ਅਸੀਂ ਰੈਕਟੀਫਾਈ ਕਰਦੇ ਹਾਂ, ਉਹਦੇ ਉੱਤੇ ਕੰਮ ਕੀਤਾ ਜਾਂਦਾ, ਔਰ ਇੰਡੀਵਿਜੁਅਲ ਅਟੈਨਸ਼ਨ ਦਿੱਤੀ ਜਾਂਦੀ ਹੈ। ਇਹ ਨਹੀਂ ਕਿ ਇੱਕ ਐਕਟੀਵਿਟੀ ਉਹ ਸਭ ਬੱਚੇ ਉਸੇ ਤਰੀਕੇ ਨਾਲ ਸਿੱਖ ਲੈਣਗੇ, ਕਿਉਂਕਿ ਹਰ ਬੱਚੇ ਦਾ ਮੈਮ ਸਿੱਖਣ ਦਾ ਤਰੀਕਾ ਬਿਲਕੁਲ ਅਲੱਗ ਹੁੰਦਾ ਹੈ। ਇਹ ਸਭ ਅਸੀਂ ਫੋਲੋ ਕਰਦੇ ਹਾਂ। ਇਸ ਤੋਂ ਇਲਾਵਾ ਮੈਮ ਇਹ ਵੀ ਦੇਖਿਆ ਜਾਂਦਾ ਹੈ ਕਿ ਹੁਣ ਤੁਸੀਂ ਦੇਖੋਗੇ ਕਿ ਅਲੱਗ ਅਲੱਗ ਤਰ੍ਹਾਂ ਦੀ ਐਕਟੀਵਿਟੀਜ਼ ਨੇ, ਪੂਰੇ ਦਿਨ 'ਚ ਅਲੱਗ ਅਲੱਗ ਡਿਜ਼ਾਈਨ ਕੀਤੇ ਜਾਂਦੇ। ਅਗਰ ਅਸੀਂ ਫਿਜ਼ੀਕਲ ਐਕਟੀਵਿਟੀ ਤੋਂ ਸ਼ੁਰੂ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਕੋਗਨੀਸ਼ਨ 'ਤੇ ਆ ਜਾਵਾਂਗੇ। ਕੋਗਨੀਸ਼ਨ ਮਤਲਬ ਕਿ ਬੱਚਾ ਅਗਰ 1, 2, 3 ਕਰ ਰਿਹਾ, ਹੁਣ ਹਰ ਬੱਚਾ 1, 2, 3 ਸੇਮ ਤਰੀਕੇ ਨਾਲ ਨਹੀਂ ਸਿੱਖੇਗਾ ਮੈਮ, ਉਹਦੇ ਵਾਸਤੇ ਵੀ 3 ਐਕਟੀਵਿਟੀਜ਼ ਹੋਣਗੀਆਂ, 3 ਗਰੁੱਪਸ 'ਚ ਡਿਵਾਈਡਿਡ ਹੋਏਗਾ ਬੱਚਾ। ਕੋਈ ਕਾਊਂਟ ਕਰਕੇ ਸਿੱਖੇਗਾ, ਕੋਈ ਕਲਰ ਕਰ
मैं बेसिकली आई एम एलुमनाई, मैं GHPS लोनी रोड से ही पास आउट हूँ, और उसके बाद फ्रॉम 2010 आई एम एसोसिएटेड विद दिस इंस्टीट्यूशन 2010 से। मैम क्या सब्जेक्ट करवाते हैं बच्चों को और कौन कौन सी क्लास को करवाते हैं आप? सो अभी करंटली आई एम टेकिंग इंग्लिश पढ़ा रही हूँ मैं, सो आई एम टेकिंग 11th एंड 12th क्लास, सीनियर क्लासेस बेसिकली। मैम क्या मेथड आप यूज़ करते हैं कि बच्चों को अच्छे से अच्छा समझ आ सके क्लास में, और आपको कैसे पता लगता है कि बच्चों को समझ में आ रहा है? मैम टेक्नोलॉजी ऑब्वियसली हमारी लाइफ में इतनी यू नो डीपर लेवल पे एंटर हो चुकी है कि वी कैन नॉट इमेजिन आवर लाइफ विदाउट टेक्नोलॉजी, एंड ऑब्वियसली कोविड के बाद से तो इतना ज़्यादा टाइम चेंज हो गया कि हम ऑलमोस्ट हर चैप्टर को बहुत ईजिली और बहुत सिंपलेस्ट वे में समझा सकते हैं। कोई ऐसा वर्ड हमारे पास आ जाता है जो पहले हमें उनको बताने में बहुत प्रॉब्लम होता था, अब वी जनरली शेयर प्रोनंसिएशन ऑफ द वर्ड्स उनके व्हाट्सएप ग्रुप में शेयर कर देते हैं, चैप्टर्स को हम PPTs के थ्रू या डॉक्यूमेंट्रीज या वीडियोज के थ्रू समझा सकते हैं। सो इट इज नाउ इन द प्रेजेंट टाइम द सिनेरियो हैज टोटली चेंज और बहुत सिंपल हो गया इंग्लिश को पढ़ाना, सो हम इजीली टेक्नोलॉजी के थ्रू बहुत चीजें इजीली बता पा रहे हैं बच्चों को। सत श्री अकाल मैम। सत श्री अकाल जी। मैम आप जी का नाम? मेरा नाम रमनदीप कौर, आई एम वर्किंग एज अ PGT कॉमर्स। हाँ जी मैम। मैम आप जी का बैकग्राउंड? मैम मैं मास्टर्स हैं, MBA किया हुआ है, उस सीटेट क्वालिफाइड भी है BEd। मैम आप जी कितने टाइम तो स्कूल दे विच है गए हो और की डेजिग्नेशन आप जी? मैम एज अ PGT मैं 2013 तो वर्क कर रही हूँ, अर्लियर आई वॉज वर्किंग एज अ PRT, मतलब उस तो बाद मैं सिंस 2013 आई एम वर्किंग एज अ PGT कॉमर्स। मैम केड़ी क्लास में तुसी करवांदे गए हो? एज मैम तुहानू पता कॉमर्स असी 11th 12th विच इंट्रोड्यूस करते हैं, तो असी 11th एंड 12th में बेसिकली अकाउंट्स पढ़ाते हैं, मेरा मेन सब्जेक्ट अकाउंटेंसी हैगा। हाँ जी मैम। तो मैम बच्चों नू अच्छे तो अच्छे तरीके ना समझ आ सके उदे वास्ते तुसी की मैथड यूज़ कर दे गए? मैम बड़े सारे मैथड्स है, असी वीडियो एड्स ऑडियो वीडियो एड्स एड करते हैं अपनी टीचिंग, असी बच्चों छोटी छोटी वीडियोज़ बना के भेजते हैं बच्चों, असी एक्स्ट्रा टाइमिंग्स डेफिनेटली रिमीडियट जो बच्चे थोड़े वीक होंगे उससे रिमीडियट क्लासेस असी ऑर्गनाइज करते हैं आफ्टर स्कूल। तो आफ्टर कोविड साडा मतलब टीचिंग पैटर्न टोटली चेंज हो चुका है, बिफोर कोविड असी तो मतलब ब्लैक बोर्ड में प्रेफरेंस देते से, बट आफ्टर कोविड असी अपने टेक्स से भी हो गए हैं बेसिकली, जैसे वीडियोज़ टीचिंग असी टीचिंग एटीट्यूड सारा एप्टीट्यूड काफ़ी चेंज हो चुका है आफ्टर कोविड, तो साढ़े टीचिंग प्रैक्टिस असी ज़्यादा ऑडियो विजुअल एड्स तो बच्चों ने नए नए टैक्नीक्स असी यूज़ करते रहते हैं। मैम की फैसिलिटियाँ देंदे है क्लास के बच्चों? मैम बच्चों असी ऑल टाइप्स ऑफ मतलब लाइक बच्चों असी बेसिकल साडा जरा स्ट्रेस रहा है फोकस जो इंट्रोवर्ट बच्चे ने जो सारे वीक स्टूडेंट्स है उन्होंने थोड़ा जहा वर्क करना, तो जो सारे बच्चे वीक है जो मैथमैटिक्स वीक है जो बच्चों थोड़ा समझने बिलो एवरेज है उन्होंने एवरेज लैवल तो लैके आना, तो जो एवरेज ने उन्होंने मॉडरेट तो लैके आना, तो साडा जो प्रेफरेंस रहती है एवरेज बच्चों उत्ते ज़्यादा एफर्ट्स करना, तो जो सारे ब्राइट स्टूडेंट्स है डेफिनेटली ब्राइट है और बहुत अच्छा कर रहे हैं और बहुत अच्छा स्कोर कर रहे हैं, ईवन साढ़े लास्ट ईयर साढ़े एक बच्चे ने 100 स्कोर किया अकाउंटेंसी और एग्जाम वॉज वेरी डिफिकल्ट कोविड के टाइम में, उन्हें बच्चे ने बहुत अच्छे तरीके प्रिपेयर करके 100 out of 100 स्कोर किया, तो मतलब इकनॉमिक्स एंड अकाउंटेंसी तो बच्चे अच्छा कर रहे हैं काफ़ी अच्छा कर रहे हैं। सत श्री अकाल मैम। सत श्री अकाल जी। मैम आपका नाम? मैं अनिकेता कौशिक। मैम आपका बैकग्राउंड क्या है? मैम मैं MA हिंदी और साथ में मैंने लाइब्रेरियन MLib की हुई है। मैम आप कितने टाइम से यहाँ पर हो? मुझे यहाँ 21 ईयर्स हो गए, मैं 2002 से यहाँ पर हूँ। क्या डेजिग्नेशन है आपकी मैम? मैं लाइब्रेरियन। हाँ जी मैम। लाइब्रेरी में आप कौन कौन सी बुक वगैरह प्रोवाइड करते हैं बच्चों को? हमारे पास यहाँ पर ढेर सारा स्टॉक है, हमारे पास एनसाइक्लोपीडियाज भी हैं, डिक्शनरी हैं, स्टोरी बुक्स हैं और प्लस सब्जेक्ट बुक्स में हमारे पास सब कुछ है। मैम आप अदर बच्चों को भी बुक्स वगैरह देते हैं जो बच्चे जैसे नहीं ले पाते बुक्स वगैरह, फैमिली इशू या कुछ भी प्रॉब्लम बच्चों को होती है, तो ऐसे बच्चों को भी आप बुक्स वगैरह प्रोवाइड करते हैं अपनी साइड से, स्कूल की साइड से? यस मैम, हम उनको अपनी तरफ से पूरा सपोर्ट करते हैं बुक्स के लिए, अगर उनको ज़रूरत है तो वो लाइब्रेरी से इशू करा के और अच्छे से पढ़ सकते हैं। सत श्री अकाल मैम। सत श्री अकाल जी। मैम आप जी का नाम? पवनदीप कौर सिद्धू।
मैम आप जी का बैकग्राउंड की है? मैम मैं एम सी है एंड एम एड की हुई है। मैम की डेजिनेशन है आप जी दी इतने? मैम पी जी टी। किन्ने टाइम तो तुसी इतने बच्चों को पढ़ा रहे हैं और केड़ा सब्जेक्ट पढ़ाते हैं? मैम तकरीबन 20 साल हो गए ने मैनू इस इंस्टीट्यूट च, और मैं कंप्यूटर साइंस लैनी हाँ, क्लासेज 11th एंड 12th। मैम बच्चों को किस तरीके ना समझाते हो कि अच्छे तो अच्छा बच्चों को कंप्यूटर च समझ आ सके? मैम आजकल तो जो वर्ल्ड है आई जनरेशन है, कोई भी ऐसा फील्ड या सैक्टर नहीं है कि जिन्हों जिस कंप्यूटर की जरूरत ना होवे, तो असी बच्चों नू उस लिए आने वाले फ्यूचर लिए प्रिपेयर करते हैं। मोर एंड मोर इम्फेसिस इज गिवन ऑन प्रैक्टिकल सैशन, ताकि थ्योरेटिकल अच्छे लैसन प्लैन होंगे ने, बट प्रैक्टिकल तो असी ज़्यादा जोर दें बच्चों नू, प्रैक्टिकल नॉलेज जिहड़ी कि इन्हां दे बच्चों की अगे जाके भी काम आए। बच्चे नू किस तरीके नाल समझांदे हैगे और कंप्यूटर लैब दे विच की फैसिलिटियां दे रहे हैगे? कंप्यूटर लैब च सारे अपडेटेड सॉफ्टवेयर्स ने साडे कोल, और बच्चों नू स्क्रैच पाइथन जो अजकल दी लैंग्वेजेस ने कंप्यूटर लैंग्वेजेस, ताकि आने वाले जो भी कॉलेज च जान इन्हां नू हर जगह वो कम आएगी, जो भी मतलब जो भी लेटेस्ट है सॉफ्टवेयर अजकल AI सारी उस ते असी बच्चों नू करवाने आ। सत श्री अकाल, आओ हुण असीं मिलदे हैगे आ सर नू कि जो इत्थे दा पूरा मैनेजमेंट जो भी है वो सारा कुछ अरेंज करदे हैगे और देखदे हैगे, आओ मिलदे हैगे हुण उन्हां नू पुछदे हैं किस तरीके नाल मैनेजमेंट करदे हैगे। सत श्री अकाल सर। सत श्री अकाल मैम। आप जी दा नाम? मेरा नाम ओमेंद्र पाल सिंह है। आप जी दा बैकग्राउंड की है सर? जी मेरा बैकग्राउंड इस तरह है कि मैं 2001 तो इत्थे जॉब कर रहा और कुछ सालों तो इत्थे मैं एज ए ऑफिशेटिंग केयरटेकर दा काम कर रहा। मेरे साथी सरदार शेर प्रताप सिंह नाल ने साडे असी दोनों मिल के काम करते हैं। आप जी इतने किन्ने टाइम तो और किस तरीके ना की मैनेज करते हैं? तकरीबन मैं इधर 22 साल हो गए ने, लेकिन अपना इंफ्रास्ट्रक्चर जो है वह मैं तकरीबन 1.5 साल तो देख रहा वहाँ। तो साढ़े इतने स्टार्टिंग जो भी असैम्बली तो होंगी है वह अरेंजमेंट हो गया, या पूरा दिन बच्चों की डिस्पर्सल आना जाना बसिस का हो गया, उस मेरे नाल शेर प्रताप वो नाल देखते हैं, तो ट्रांसपोर्टेशन का काम असी देखते हैं, बच्चों का होर जिन्ना भी लाइट का अरेंजमेंट पानी का साढ़े इतने जिन्ना भी पानी है सारा साढ़े को तकरीबन इन स्टॉक 3000 लीटर रहा है, और टोटल RO वाटर हैगा असं प्लांट वगैरह सब कुछ इतने देखते हैं, जो भी एज ए केयरटेकर का काम है वो असं इतने करते हैं।
ਸਤਿ ਸ਼੍ਰੀ ਅਕਾਲ ਹੁਣ ਅਸੀਂ ਆਏ ਹੈਗੇ ਹਾਂ ਮਿਊਜ਼ਿਕ ਰੂਮ 'ਚ ਔਰ ਇੱਥੇ ਗੱਲ ਕਰਦੇ ਹੈਗੇ ਹਾਂ ਮਿਊਜ਼ਿਕ ਦੇ ਟੀਚਰ ਨਾਲ ਕਿ ਬੱਚਿਆਂ ਨੂੰ ਕਿਸ ਤਰੀਕੇ ਨਾਲ ਮਿਊਜ਼ਿਕ ਸਿਖਾਇਆ ਜਾਂਦਾ ਹੈ ਔਰ ਕਿਸ ਤਰੀਕੇ ਨਾਲ ਸਿਖਾਉਣ ਦੇ ਨਾਲ ਗੁਰਸਿੱਖੀ ਨਾਲ ਜੋੜਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ ਆਪ ਸਭੀ ਕੋ। ਸਰ ਆਪ ਜੀ ਦਾ ਨਾਮ? ਜਤਿਨ ਕੁਮਾਰ। ਜਤਿਨ ਸਰ ਆਪਕਾ ਬੈਕਗ੍ਰਾਊਂਡ ਕਿਆ ਹੈ? ਮੈਨੇ ਗ੍ਰੈਜੂਏਸ਼ਨ ਕੀਆ ਮਿਊਜ਼ਿਕ ਮੇਂ ਗੰਧਰ ਮਹਾਵਿਦਿਆਲਯ ਸੇ ਆਪਣਾ ਦਿੱਲੀ ਮੇਂ ਹੈ ITO ਕੇ ਪਾਸ ਔਰ ਮੈਨੇ ਇੰਸਟਰੂਮੈਂਟ ਕੀ ਵੀ ਤਾਲੀਮ ਲੀ ਹੈ ਔਰ 20 ਇਅਰਸ ਓਲਡ ਇਨ ਸਕੂਲ ਮੈਂ 20 ਸਾਲੋਂ ਸੇ ਆਪਣੇ ਸਕੂਲ ਮੇਂ ਬੱਚੋਂ ਕੋ ਮਿਊਜ਼ਿਕ ਗੁਰਬਾਨੀ ਔਰ ਇੰਸਟਰੂਮੈਂਟਲ ਸਿਖਾ ਰਹਾ ਹੂੰ। ਸਰ ਆਪ ਬੱਚੋਂ ਕੋ ਯਹਾਂ ਪਰ ਕਿਆ ਕਿਆ ਸਿਖਾਤੇ ਹੈ ਮਿਊਜ਼ਿਕ ਮੇਂ? ਜੀ ਸਭਸੇ ਪਹਿਲੇ ਤੋ ਹਮ ਬੱਚੋਂ ਕੋ ਹਮ ਬੱਚੋਂ ਕੀ ਸਿਲੈਕਸ਼ਨ ਕਰਤੇ ਹੈ ਸਭਸੇ ਪਹਿਲੇ ਬੱਚੋਂ ਕਾ ਸਕੇਲ ਕਿਆ ਹੈ। ਮੰਨ ਲੀਜੀਏ ਹਮੇਂ ਫਸਟ ਕਲਾਸ ਕਾ ਬੱਚਾ ਚਾਹੀਏ ਤੋ ਹਮ ਉਸਕਾ ਸਭਸੇ ਪਹਿਲੇ ਸਕੇਲ ਦੇਖੇਂਗੇ। ਹਰ ਕਿਸੀ ਬੱਚੇ ਕਾ ਸਕੇਲ ਅਲੱਗ ਹੋਤਾ ਹੈ, ਬੜੇ ਕਾ ਅਲੱਗ ਹੋਗਾ, ਛੋਟੇ ਕਾ ਅਲੱਗ ਹੋਗਾ। ਤੋ ਮੰਨ ਲੀਜੀਏ ਹਮੇਂ 20 ਬੱਚੇ ਚਾਹੀਏ ਤੋ ਹਮ ਬੱਚੇ ਕੋ ਸਕੇਲ ਚੈੱਕ ਕਰਤੇ ਹੈ ਜੈਸੇ ਸਾ ਰੇ ਜੀ ਜੋ ਬੱਚਾ ਸੁਰ ਮੇਂ ਗਾਏਗਾ ਤੋ ਹਮ ਉਸਕੋ ਆਪਣੇ ਸ਼ਬਦ ਕੀਰਤਨ ਜਾਂ ਐਨੀ ਕੋਈ ਸੌਂਗ ਕਰਾ ਰਹਾ ਹੂੰ ਹਮ ਉਨਕੋ ਸਿਲੈਕਟ ਕਰ ਲੇਤੇ ਹੈ। ਤੋ ਸਰ ਆਪ ਉਨਕੋ ਗੁਰਬਾਨੀ ਔਰ ਮਿਊਜ਼ਿਕ ਕੇ ਸਾਥ ਕੈਸੇ ਜੋੜਤੇ ਹੈ ਔਰ ਕੈਸੇ ਪਤਾ ਲਗਤਾ ਹੈ ਆਪਕੋ ਕਿ ਬੱਚੇ ਅੱਛਾ ਸੇ ਅੱਛਾ ਕਰ ਰਹੇ ਹੈ ਉਸਕੇ ਲੀਏ ਕਿਆ ਮੈਥਡ ਆਪ ਯੂਜ਼ ਕਰਤੇ ਹੈ? ਬਿਲਕੁਲ ਇਹ ਬਹੁਤ ਅੱਛਾ ਕੁਸ਼ਚਨ ਆਪਨੇ ਕੀਆ ਮੈਮ। ਸਭਸੇ ਪਹਿਲੇ ਹਮ ਬੱਚੋਂ ਕੋ ਜਬ ਹਮਾਰਾ ਮੰਨ ਲੀਜੀਏ ਕੰਪਟੀਸ਼ਨ ਹੈ ਕੀਰਤਨ ਕੰਪਟੀਸ਼ਨ ਸਭਸੇ ਪਹਿਲੇ ਹਮਨੇ ਸ਼ਬਦ ਸਿਲੈਕਸ਼ਨ ਕੀਆ ਸ਼ਬਦ ਕੀ ਜੋ ਲਾਈਨਸ ਹੈ ਹਮਨੇ ਉਨਕੇ ਬਾਰੇ ਮੇਂ ਬੱਚੋਂ ਕੋ ਸਮਝਾਇਆ ਕਿ ਲਾਈਨ ਕਾ ਮਤਲਬ ਯੇ ਹੈ ਉਸਕੇ ਬਾਅਦ ਫਿਰ ਰਾਗ ਸਿਲੈਕਟ ਕੀਆ ਬੱਚੋਂ ਕੋ ਰਾਗ ਕੇ ਅੰਦਰ ਹਮਨੇ ਡੈਵਲਪ ਕੀਆ ਮਤਲਬ ਬੱਚੋਂ ਕੋ ਰਾਗ ਕੇ ਬਾਰੇ ਮੇਂ ਸਮਝਾਇਆ ਤੋ ਇਸਸੇ ਕਿਆ ਬੱਚੋਂ ਕੋ ਪੱਕੇ ਪਰਫੈਕਸ਼ਨ ਆ ਜਾਤੀ ਹੈ। ਇੱਕ ਤੋ ਮਤਲਬ ਸਮਝ ਗਿਆ ਜੈਸੇ ਮਾਂ ਹੈਂ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤਿ ਮੇਰੀ ਮਤਲਬ ਇਹ ਲਾਈਨ ਬੱਚੋਂ ਕੋ ਬਤਾਇਆ ਬਾਰੇ ਮੇਂ ਔਰ ਫਿਰ ਰਾਗ ਕੇ ਬਾਰੇ ਮੇਂ ਬਤਾਇਆ ਤੋ ਬੱਚੇ ਕਿਆ ਪੱਕੇ ਹੋ ਜਾਤੇ ਹੈ ਫਿਰ ਉਹ ਕੰਪਟੀਸ਼ਨ ਮੇਂ ਅੱਛਾ ਰਿਜ਼ਲਟ ਦੇਤੇ ਹਮੇਂ ਔਰ ਹਮ ਜੀਤਤੇ ਵੀ ਉਹ ਜੀ। ਔਰ ਸਭਸੇ ਬੜੀ ਬਾਤ ਇਹ ਹੈ ਮੈਂ ਆਪਕੇ ਚੈਨਲ ਕੇ ਮਾਧਿਅਮ ਸੇ ਕਹਿਣਾ ਚਾਹਤਾ ਹੂੰ ਸਭੀ ਪੇਰੈਂਟਸ ਕੋ ਬੱਚੋਂ ਮੇਂ ਟੈਲੈਂਟ ਹੈ ਉਨਕੋ ਆਗੇ ਲਾਣਾ ਚਾਹੀਏ ਔਰ ਮਿਊਜ਼ਿਕ ਕੇ ਲੀਏ ਮੋਟੀਵੇਟ ਕਰਨਾ ਚਾਹੀਏ ਪ੍ਰੇਰਿਤ ਕਰਨਾ ਚਾਹੀਏ ਤਾਂ ਕਿ ਨਏ ਨਏ ਟੈਲੈਂਟ ਨਿਕਲ ਕੇ ਆਏ ਬਾਹਰ ਔਰ ਹਮਾਰੇ ਇੰਡੀਆ ਕਾ ਨਾਮ ਊਚਾ ਕਰੇ ਜੈਸੇ ਆਜ ਇੰਡੀਅਨ ਆਈਡੀਅਲ ਇਤਨੇ ਅੱਛੇ ਅੱਛੇ ਪ੍ਰੋਗਰਾਮ ਹੋਤੇ ਰਹਿਤੇ ਹਮਾਰੇ ਹਿੰਦੁਸਤਾਨ ਮੇਂ ਤੋ ਐਸੇ ਬੱਚੇ ਹਮਾਰੇ ਨਿਕਲੇ ਔਰ ਹਮਾਰੇ ਸਕੂਲ ਕਾ ਨਾਮ ਰੋਸ਼ਨ ਕਰੇ। ਮੈਂ ਆਪਕੋ ਇੱਕ ਲਾਈਨ ਸੁਣਾਉਣਾ ਚਾਹਤਾ ਹੂੰ ਧਰਤੀ ਕੀ ਜੰਨਤ ਮੇਂ ਚਮਕਤਾ ਰੋਸ਼ਨ ਏਕ ਸਿਤਾਰਾ ਐਸੇ ਹੈ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹਮਾਰੇ ਯੇ ਮੈਨੇ ਖੁਦ ਲਿਖਾ ਹੈ ਗਾਣਾ ਵਿੱਦਿਆ ਕਾ ਪ੍ਰਕਾਸ਼ ਫੈਲਾਏ ਜਗਤ ਕਰੇ ਉਜਿਆਰਾ ਐਸਾ ਹੈ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹਮਾਰਾ। ਦੋ ਲਾਈਨ ਫੋਕ ਮਿਊਜ਼ਿਕ ਕੀ ਸੁਣਾਉਣਾ ਚਾਹਤਾ ਹੂੰ ਉੜ ਜਾ ਕਾਲੇ ਕਾਵਾ ਤੇਰੇ ਮੂੰਹ ਵਿੱਚ ਖੰਡ ਪਾਵਾਂ ਲੈ ਜਾ ਤੂੰ ਸੰਦੇਸਾ ਮੇਰਾ ਮੈਂ ਸਦਕੇ ਜਾਵਾਂ ਬਾਗੋ ਮੈਂ ਫਿਰ ਝੂਲੇ ਪੜ ਗਏ ਪੱਕ ਗਈਆਂ ਮਿੱਠੀਆਂ ਮੀਆਂ ਯੇ ਛੋਟੀ ਸੀ ਜ਼ਿੰਦਗੀ ਤੇ ਰਾਤਾਂ ਲੰਬੀਆਂ ਲੰਬੀਆਂ ਉਹ ਘਰ ਆ ਜਾ ਪਰਦੇਸੀ ਕਿ ਤੇਰੀ ਮੇਰੀ ਇੱਕ ਜਿੰਦੜੀ। ਤੋ ਐਸਾ ਹਮਾਰਾ ਫੋਕ ਮਿਊਜ਼ਿਕ ਹੈ ਜੋ ਮੈਨੇ ਆਪਕੋ ਸੁਣਾਇਆ। ਬਹੁਤ ਬਹੁਤ ਧੰਨਵਾਦ ਸਰ ਆਪਕਾ ਆਪਨੇ ਬਹੁਤ ਅੱਛੇ ਤਰੀਕੇ ਸੇ ਬੱਚੋਂ ਕੋ ਸਿਖਾ ਰਹੇ ਹੈ ਮਿਊਜ਼ਿਕ ਲਾਈਨ ਸੇ ਔਰ ਬੱਚੋਂ ਕੋ ਜੋੜ ਰਹੇ ਹੈ। ਹਮਾਰੇ ਜੀਵਨ ਮੇਂ ਸਭੀ ਕੇ ਬਹੁਤ ਇੰਪੋਰਟੈਂਟ ਹੈ ਮਿਊਜ਼ਿਕ। ਕੋਈ ਪਰੇਸ਼ਾਨੀ ਹੋ ਕੋਈ ਦੁੱਖ ਹੋ ਕੋਈ ਦਰਦ ਹੋ ਤੋ ਹਮ ਆਪਣੇ ਮਿਊਜ਼ਿਕ ਪਸੰਦ ਕਾ ਕੀਰਤਨ ਭਜਨ ਕੀਰਤਨ ਸ਼ਬਦ ਕੀਰਤਨ ਕੋਈ ਗਾਣਾ ਗਜ਼ਲ ਸੁਣ ਲੈਤੇ ਉਸਸੇ ਕਿਆ ਹਮੇਂ ਸ਼ਾਂਤੀ ਮਿਲਤੀ ਔਰ ਇੱਕ ਹਮ ਐਨਰਜੀ ਹੋ ਜਾਤੇ ਐਨਰਜੈਟਿਕ ਹੋ ਜਾਤੇ ਜਿਸਸੇ ਹਮੇਂ ਕਾਮ ਕਰਨੇ ਮੇਂ ਬਹੁਤ ਆਸਾਨੀ ਰਹਿਤੀ ਹੈ। ਤੋ ਮੈਂ ਸਭੀ ਸੇ ਕਹੂੰਗਾ ਕਿ ਆਪਣੇ ਜੀਵਨ ਮੇਂ ਮਿਊਜ਼ਿਕ ਕੋ ਲਾਏ ਔਰ ਸੀਖੇ। ਧੰਨਵਾਦ।